24 ਦਾ ਜਿਹੜਾ ਇਲੈਕਸ਼ਨ ਹੈ ਦੇਸ਼ ਦਾ ਭਵਿੱਖ ਤੈਅ ਕਰੂਗਾ ਕਿ ਤਾਨਾਸ਼ਾਹੀ ਨਾਲ ਚੱਲੂਗਾ ਕਿ ਲੋਕਸ਼ਾਹੀ ਨਾਲ ਚੱਲੂਗਾ। ਜੋ ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਵੀ ਸਾਡੇ ਨਾਲ ਬੀਜੇਪੀ ਬਹੁਤ ਧੱਕਾ ਕਰ ਰਹੀ ਹੈ, ਪਰ ਇੱਥੇ ਪੰਜਾਬ ਦੇ ਵਿੱਚ ਉਹੀ ਧੱਕੇਸ਼ਾਹੀ ਤੁਸੀਂ NSA ਲਾ ਕੇ ਕਰ ਰਹੇ ਹੋ, ਉਹਦਾ ਕੀ ਜਵਾਬ? ਈਵਨ ਸਾਡੇ ਤਾਂ ਮੁੱਖ ਮੰਤਰੀ ਨੂੰ ਧਮਕੀ ਦਿੱਤੀ ਆ, ਗ੍ਰਹਿ ਮੰਤਰੀ ਨੇ ਵੀ ਇੱਥੇ ਰਾਸ਼ਟਰਪਤੀ ਸ਼ਾਸਨ ਲਾ ਦਾਂਗੇ। ਨਹੀਂ ਫਿਰ ਇਹ ਤਾਂ ਮਤਲਬ ਮੁੱਖ ਮੰਤਰੀ ਦੀ ਚੱਲ ਨਹੀਂ ਰਹੀ। ਵਿਜੇਂਦਰ ਸਿੰਗਲਾ ਦਾ ਸੰਗਰੂਰ ਤੋਂ ਆਨੰਦਪੁਰ ਸਾਹਿਬ ਆਉਣਾ ਕੀ ਇੰਡੀਆ ਅਲਾਇੰਸ ਦਾ ਹੱਥ ਮਿਲਿਆ ਹੋਇਆ? ਕਾਂਗਰਸ ਵੈਸੇ ਭਗੌੜਿਆਂ ਦੀ ਜਮਾਤ ਹੈ, ਮੈਂ ਪਹਿਲਾਂ ਹੀ ਕਹਿੰਦਾ। ਤੁਸੀਂ ਕਹਿ ਰਹੇ ਹੋ ਕਾਂਗਰਸ ਭਗੌੜਿਆਂ, ਉਹਨਾਂ ਹੀ ਭਗੌੜਿਆਂ ਨਾਲ ਤੁਸੀਂ ਹੱਥ ਮਿਲਾਈ ਬੈਠਾ, ਚੰਡੀਗੜ੍ਹ ਮਿਲਾ ਲਿਆ। ਲੋਕ ਕਹਿੰਦੇ ਵੀ ਜੇ ਮਾਲਵਿੰਦਰ ਕੰਗ ਨੂੰ ਤੁਸੀਂ ਮਿਲਦੇ ਹੋ ਤਾਂ ਇੱਕ ਸਵਾਲ ਜ਼ਰੂਰ ਪੁੱਛਿਓ, ਉਹ ਸਵਾਲ ਸਭ ਤੋਂ ਹਾਈਲਾਈਟ ਹੋਣ ਵਾਲਾ ਆਨੰਦਪੁਰ ਹਲਕੇ ਦਾ 5 ਮਿੰਟਾਂ 'ਚ MS। ਭਗਵੰਤ ਮਾਨ ਜੀ ਦੀ ਸਰਕਾਰ ਇਸ ਗੱਲ 'ਤੇ ਬੜੀ ਪੱਕੀ ਹੈ ਵੀ ਜਵਾਨੀ ਔਰ ਕਿਸਾਨੀ ਨੂੰ ਬਿਹਤਰ ਕਰਨ 'ਚ ਬਹੁਤ ਮਿਹਨਤ ਕਰ ਰਹੀ ਹੈ। ਔਰ ਉੱਧਰ ਮੁੱਖ ਮੰਤਰੀ ਸਾਹਿਬ ਜਦੋਂ ਮੀਟਿੰਗਾਂ 'ਚ ਬਹਿੰਦੇ ਆ, ਉਹ ਕਹਿੰਦੇ ਵੀ ਕੰਟਰੈਕਟ ਫਾਰਮਿੰਗ 5 ਸਾਲਾਂ ਲਈ ਓਕੇ ਕਰ ਦਿਓ, ਕੋਈ ਚੱਕਰ ਨਹੀਂ, ਫਿਰ ਬਾਅਦ ਦੀ ਬਾਅਦ ਦੇਖਾਂਗੇ। ਤਾਂ ਰੋਡ ਸ਼ੋਅ ਨਿਕਲਦੇ ਆ ਤੁਹਾਡੇ ਇਲਾਕੇ ਦੇ ਵਿੱਚ, ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਸ਼ਾਹ ਆਲਮ ਦੀ ਗੱਲ ਕਰਦੇ ਨੇ, ਉਹ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰਦੇ ਨੇ, ਉਹ ਤਾਂ ਬਹੁਤ ਲਲਕਾਰੇ ਵੱਜਦੇ ਆ, ਕੂਕਾਂ ਵੱਜਦੇ ਆ ਉਹ ਗੱਲਾਂ 'ਤੇ, ਪਰ ਪਾਸੇ ਤੇ ਹੀ ਵਾਟਰ ਸਪਲਾਈ ਵਾਲੇ ਇਹ ਕਹਿ ਰਹੇ ਆ, ਉਹ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਨੂੰ ਸੋਫਿਆਂ ਦਾ ਫਿਕਰ ਪੈ ਗਿਆ, ਸਾਨੂੰ ਤਾਂ ਚੱਕ ਚੱਕ ਕੇ ਲੈ ਗਏ ਪੱਗਾਂ ਤੱਕ ਲਾਤੀ। ਪਾਨ ਸਾਹਿਬ ਨੇ 43,000 ਨੌਕਰੀਆਂ ਦਿੱਤੀਆਂ, ਮੈਂ ਬਲਾਚੌਰ ਜਾਣਾ ਹੈ, ਕੋਈ ਕਹਿੰਦਾ ਸਾਡੇ 15 ਸਬ ਇੰਸਪੈਕਟਰ ਲੱਗੇ, ਮੈਂ ਕੱਲ੍ਹ ਰੋਪੜ ਸੀ, ਉੱਥੇ 11 ESI ਲੱਗਿਆ, ਪਰ ਲੋਕ ਕਹਿੰਦੇ 1 ਪੈਸਾ ਨਹੀਂ ਨਵਾਂ ਲੱਗਿਆ। ਲੋਕ ਕਹਿੰਦੇ ਖੇਤਾਂ ਨੂੰ ਪਾਣੀ ਮਿਲਿਆ ਨਹਿਰੀ, ਪਰ ਜਿਹੜੇ ਨਹਿਰੀ ਪਟਵਾਰੀ ਆ ਉਹ ਤਾਂ ਕਹਿ ਰਹੇ ਆ ਸਰਕਾਰ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ ਵੀ ਬੋਗਸ ਰਿਪੋਰਟਾਂ ਬਣਾਓ, ਅਸੀਂ ਪੇਸ਼ ਕਰਨੀਆਂ ਆਈਆਂ, ਉਹ ਕੀ ਮਾਮਲਾ? ਪਰ ਇਸ ਹਲਕੇ ਦੇ ਵਿੱਚ ਉਹ ਮੁੱਦਾ ਸਭ ਤੋਂ ਵੱਡਾ ਹਾਈਲਾਈਟ ਮੁੱਦਾ ਹੈਗਾ ਪੰਜਾਬ ਦੇ ਵਿੱਚ, ਜਿੱਥੋਂ 20,000 ਕਰੋੜ ਆਉਣਾ ਸੀ ਮਾਈਨਿੰਗ, ਮਾਈਨਿੰਗ ਨੂੰ ਲੈ ਕੇ ਕੀ ਗੱਲਬਾਤ ਚੱਲ ਰਹੀ? ਕਾਫੀ ਹੱਦ ਤੱਕ ਸੁਧਾਰ ਤੇ ਆਇਆ, ਲੇਕਿਨ ਸਮਾਂ ਲੱਗੂ ਅਜੇ, ਤੇ ਪੂਰੀ ਤਰ੍ਹਾਂ ਜਿਹੜਾ ਆ ਇਹਨੂੰ ਜਿਹੜਾ ਮਾਫੀਆ ਇਸਨੂੰ ਖਤਮ ਕਰਾਂਗੇ। 2021 'ਚ ਰਾਘਵ ਚੱਡਾ ਨੇ ਲਗਾਤਾਰ ਇੱਥੇ ਰੇਡਾਂ ਮਾਰੀਆਂ, ਵੱਡੀਆਂ ਤਸਵੀਰਾਂ ਲੱਗੀਆਂ, ਹੁਣ ਰਾਘਵ ਚੱਡਾ ਦਿਖਾਈ ਨਹੀਂ ਦਿੰਦੇ, ਪਰ ਤੁਹਾਨੂੰ ਲੱਗਿਆ ਵੀ 20,000 ਕਰੋੜ ਜਿਹੜਾ ਮਾਈਨਿੰਗ 'ਚ ਆਉਣਾ ਸੀ, ਉਹ ਜਿਹੜਾ ਦਾਅਵਾ ਸੀ ਉਹ ਫਿੱਕਾ ਪੈ ਗਿਆ ਆਮ ਆਦਮੀ ਪਾਰਟੀ ਦਾ? ਸਤਿ ਸ਼੍ਰੀ ਅਕਾਲ ਜੀ, ਕੁਝ ਵੱਖਰਾ ਸੁਣ ਅਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ। ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ। ਲੋਕ ਸਭਾ ਚੋਣਾਂ ਦਾ ਅਖਾੜਾ ਪੱਕ ਚੁੱਕਿਆ ਗਾ, 1 ਹਫ਼ਤਾ ਹੀ ਦੂਰ ਆ ਚੋਣਾਂ, ਪਰ ਬਹੁਤ ਸਾਰੀਆਂ ਚੀਜ਼ਾਂ ਚੱਲ ਰਹੀਆਂ, ਖਾਸ ਕਰ ਸੱਤਾਧਿਰ ਪਾਰਟੀ ਨੂੰ ਲੈ ਕੇ, ਟਿਕਟਾਂ ਦੀ ਵੰਡ ਤੋਂ ਪਹਿਲਾਂ ਵੀ, ਟਿਕਟਾਂ ਦੀ ਵੰਡ ਤੋਂ ਬਾਅਦ ਵੀ। ਪਰ ਇੱਕ ਅਜਿਹਾ ਹਲਕਾ ਜਿੱਥੇ ਉਸ ਉਮੀਦਵਾਰ ਨੂੰ ਟਿਕਟ ਦਿੱਤੀ ਗਈ ਜਿਹੜਾ ਉਮੀਦਵਾਰ ਸਟੂਡੈਂਟ ਪੋਲੀਟਿਕਸ ਦੇ ਨਾਲ ਸੰਬੰਧ ਰੱਖਦਾ ਗਾ, ਇੱਕ ਵੱਖਰਾ ਹੀ ਰਾਜਨੀਤਿਕ ਪਿਛੋਕੜਾ ਮਾਲਵਿੰਦਰ ਸਿੰਘ ਕੰਗ ਅਤੇ ਲੋਕ ਸਭਾ ਹਲਕਾ ਆਨੰਦਪੁਰ ਸਾਹਿਬ, ਇੱਥੋਂ ਕੀ ਰਹਿਣ ਵਾਲੇ ਨੇ ਹਾਲਾਤ, ਕੀ ਕੁਛ ਫੇਸ ਕਰ ਰਹੇ ਨੇ ਮਾਲਵਿੰਦਰ ਸਿੰਘ ਕੰਗ, ਉਸਨੂੰ ਲੈ ਕੇ ਗੱਲਬਾਤ ਕਰਾਂਗੇ, ਖਾਸ ਕਰਕੇ ਸਰਕਾਰ ਨੂੰ ਲੈ ਕੇ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਰਹਿਣਗੇ। ਕੰਗ ਸਾਹਿਬ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਰਤਨ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਕਿਰਪਾ ਹੈ ਬਾਬੇ ਦੀ। ਕੰਗ ਸਾਹਿਬ, ਪਹਿਲਾਂ ਤਾਂ ਸਵਾਲ ਇਹੀ ਆ ਵੀ ਟਿਕਟ ਲੈਣ 'ਚ ਤੁਸੀਂ ਸਫਲ ਰਹੇ, ਹੁਣ ਅਗਲੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਖਾਸ ਕਰਕੇ MLA ਨੂੰ ਲੈ ਕੇ, ਹਲਕਾ ਇੰਚਾਰਜਾਂ ਨੂੰ ਲੈ ਕੇ, ਉਹ ਕਿਵੇਂ ਦੇਖ ਰਹੇ ਹੋ? ਦੇਖੋ, ਗੱਲ ਇਹ ਆ ਵੀ ਆਮ ਆਦਮੀ ਪਾਰਟੀ 'ਚ ਕਿਤੇ ਨਾ ਕਿਤੇ ਵਰਕਿੰਗ ਦੇ ਆਧਾਰ 'ਤੇ ਟਿਕਟ ਦੇਣ ਦਾ ਟ੍ਰੈਂਡ ਹੈਗਾ, ਔਰ ਪੂਰੀ ਜਿਹੜੀ ਰਾਜਨੀਤੀ ਅਰਵਿੰਦ ਕੇਜਰੀਵਾਲ ਜੀ ਦੀ, ਮਾਨ ਸਾਹਿਬ ਦੀ, ਉਹ 'ਚ ਆਮ ਲੋਕਾਂ ਨੂੰ ਮੌਕਾ ਦਿੱਤੇ ਆ, ਔਰ ਹੋਰ ਮੈਂ ਕਿਸੇ ਪਾਰਟੀ 'ਚ ਹੁੰਦਾ ਸ਼ਾਇਦ ਨਾ ਮੌਕਾ ਮਿਲਦਾ, ਔਰ ਲੇਕਿਨ ਪਾਰਟੀ ਨੇ ਬੜਾ ਭਰੋਸਾ ਜਿਤਾਇਆ ਔਰ ਲਗਾਤਾਰ ਲੋਕਾਂ ਜਾ ਰਹੇ ਹੈ। ਜਿੱਥੋਂ ਤੱਕ MLA ਦੀ ਗੱਲ ਹੈ, ਸਾਡੇ 7 MLA ਇਸ ਹਲਕੇ 'ਚ ਔਰ 2 ਹਲਕਾ ਇੰਚਾਰਜ ਹੈ, 9 ਵਿਧਾਨ ਸਭਾ ਜਿਹੜੇ ਪੂਰਾ ਕੋਆਪਰੇਟ ਕਰ ਰਹੇ ਪਿਛਲੇ 1.5 ਮਹੀਨੇ ਤੋਂ, ਸਾਰੇ ਹੀ MLA ਸਾਹਿਬਾਨ ਔਰ ਹਲਕਾ ਇੰਚਾਰਜ ਸਾਹਿਬਾਨ ਦਿਨ ਰਾਤ ਮਿਹਨਤ ਕਰਕੇ ਉਹ ਬਿਹਤਰ ਸਥਿਤੀ 'ਚ ਪਾਰਟੀ ਨੂੰ ਲੈ ਕੇ ਆਏ ਆ, ਉਹਦੇ 'ਚ ਕੋਈ ਦੋ ਰਾਏ ਨਹੀਂ। ਪਰ ਇਸ ਹਲਕੇ ਦੇ ਵਿੱਚ ਉਹ ਮੁੱਦਾ ਸਭ ਤੋਂ ਵੱਡਾ ਹਾਈਲਾਈਟ ਮੁੱਦਾ ਹੈਗਾ ਪੰਜਾਬ ਦੇ ਵਿੱਚ, ਜਿੱਥੋਂ 20,000 ਕਰੋੜ ਆਉਣਾ ਸੀ
ਮਾਈਨਿੰਗ, ਮਾਈਨਿੰਗ ਨੂੰ ਲੈ ਕੇ ਕੀ ਗੱਲਬਾਤ ਚੱਲ ਰਹੀ ਹੈ? ਦੇਖੋ ਮਾਈਨਿੰਗ ਬਾਰੇ ਇੱਕ ਗੱਲ ਤੇ ਮੈਂ ਬੜੀ ਸਪਸ਼ਟ ਕਰਾਂ, ਬੇਸਿਕਲੀ ਮਾਈਨਿੰਗ ਤੇ ਕੁਝ ਬਹੁਤ ਵੱਡੇ ਲੋਕਾਂ ਦੀ ਮੋਨੋਪੋਲੀ ਰਹੀ ਆ, ਔਰ ਨੋ ਡਾਊਟ ਜਿਸ ਤਰੀਕੇ ਨਾਲ ਸਟੇਟ ਨੂੰ ਰੈਵਨਿਊ ਹੋਣਾ ਚਾਹੀਦਾ ਸੀ ਆਇਆ ਨਹੀਂ। ਭਗਵੰਤ ਮਾਨ ਜੀ ਦੀ ਸਰਕਾਰ ਕੋਸ਼ਿਸ਼ ਕਰ ਰਹੀ ਆ ਉਹਨੂੰ ਟ੍ਰਾਂਸਪੇਰੈਂਟ ਕਰੀਏ, ਕਿਉਂਕਿ ਇਹਦੇ 'ਚ ਬਹੁਤ ਇਨਫਲੂਐਂਸ਼ੀਅਲ ਲੋਕ ਜਿਨ੍ਹਾਂ ਦੇ ਆਰਥਿਕ ਜਿਹੜੇ ਹਿੱਤ ਆ ਜੁੜੇ ਆ, ਔਰ ਉਹਦੇ 'ਚ ਬਿਊਰੋਕਰੇਸੀ ਤੋਂ ਲੈ ਕੇ ਸੀਨੀਅਰ ਪੋਲੀਟੀਸ਼ੀਅਨ ਜਿਹੜੇ, ਉਸ ਨੈਕਸਸ ਨੂੰ ਤਾਂ ਅਸੀਂ ਕਾਫੀ ਹੱਦ ਤੱਕ ਤੋੜਨ 'ਚ ਕਾਮਯਾਬ ਤਾਂ ਹੋਏ ਹਾਂ, ਲੇਕਿਨ ਹਜੇ ਕਾਫੀ ਕੰਮ ਕਰਨ ਵਾਲਾ ਹੈ। ਔਰ ਸਰਕਾਰ ਨੇ ਵੀ ਕੁਝ ਸਾਈਟਾਂ ਨੂੰ ਰੋਕ ਰੱਖਿਆ, ਕਿਉਂਕਿ ਜਿਹੜੀ ਇਨਵਾਇਰਮੈਂਟ ਨਾਲ ਰਿਲੇਟਡ ਵੀ ਕਈ ਇਸ਼ੂ ਹੈ ਇੱਥੇ, ਕੁਝ ਸਾਈਟਾਂ ਨੂੰ ਸਰਕਾਰੀ ਤੌਰ 'ਤੇ ਜਿਹੜਾ ਗੌਰਮੈਂਟ ਆਪਣੇ ਤਰੀਕੇ ਨਾਲ ਚਲਾ ਰਹੀ ਹੈ। ਸੋ ਕੁੱਲ ਮਿਲਾ ਕੇ ਕੁਛ ਕਾਫੀ ਹੱਦ ਤੱਕ ਸੁਧਾਰ ਤਾਂ ਆਇਆ, ਲੇਕਿਨ ਸਮਾਂ ਲੱਗੂ ਅਜੇ ਤਾਂ ਪੂਰੀ ਤਰ੍ਹਾਂ ਜਿਹੜਾ ਹੈ ਇਹਨੂੰ ਜਿਹੜਾ ਮਾਫੀਆ ਇਸ ਤੋਂ ਖਤਮ ਕਰਾਂਗੇ। ਸਰਕਾਰ ਮੈਂ ਇੰਨਾ ਲਾਸਟ ਕਹਿ ਸਕਦਾ ਵੀ ਗੌਰਮੈਂਟ ਸਪੋਂਸਰਡ ਜਿਹੜਾ ਰੇਤ ਮਾਫੀਆ ਨਹੀਂ ਕੰਮ ਕਰ ਰਿਹਾ ਹੁਣ, ਲੇਕਿਨ ਇਨਫਲੂਐਂਸ਼ੀਅਲ ਮਾਫੀਆ ਕਿਤੇ ਕਿਤੇ ਟਾਵਾਂ ਟਾਵਾਂ ਮਿਲਦਾ ਹੈ, ਉਹਦੇ ਖਿਲਾਫ਼ ਕਾਰਵਾਈ ਵੀ ਕਰਦੇ। ਪਰ ਜਿਹੜੇ ਤੁਹਾਡੇ ਵਿਰੋਧੀ ਨੇ, ਖਾਸ ਕਰਕੇ ਦੋ ਵੱਡੇ ਚਿਹਰੇ, ਇੱਕ ਤਾਂ ਪ੍ਰਗਟ ਸਿੰਘ ਹੋ ਗਏ ਕਾਂਗਰਸ ਦੇ, ਇੱਕ ਅਕਾਲੀ ਦਲ ਦੇ ਵਿਕਰਮ ਮਜੀਠੀਆ, ਉਹ ਵੀਡੀਓਜ਼ ਪਾਉਂਦੇ ਰਹਿੰਦੇ ਆ ਵੀ ਮਾਈਨਿੰਗ ਤਾਂ ਹਜੇ ਧੜਾ ਧੜ ਚੱਲ ਰਹੀ ਆ, ਉਹੀ ਲੀਡਰ ਨੇ, ਉਹੀ ਸਾਰੇ ਅਫਸਰ ਨੇ, ਉਵੇਂ ਹੀ ਚੱਲ ਰਿਹਾ ਸਾਰਾ ਕੁਛ। ਨਹੀਂ ਉਹਦੇ 'ਚੋਂ ਮੈਂ ਕਹਾਂ, ਕੁਛ ਵੀਡੀਓ ਮੈਂ ਵੀ ਦੇਖੀਆਂ, ਕੁਛ ਤਾਂ ਜੈਨੂਅਨ ਜਿਹੜੀ ਮਾਈਨਿੰਗ ਹੋ ਰਹੀ ਆ ਉਹਨੂੰ ਵੀ ਇਸ ਤਰੀਕੇ ਨਾਲ ਇਹ ਵੀਡੀਓ 'ਚ ਬਣਾਉਂਦੇ, ਦੇਖੋ ਜੀ ਇਲੀਗਲ ਹੋ ਰਹੀ ਆ। ਜਿਹੜੀ ਜੈਨੂਅਨ ਜਿਸ ਤਰ੍ਹਾਂ ਪਬਲਿਕ ਮਾਈਨਿੰਗ ਸਾਈਟਸ ਹੈ ਉਹ ਵੀ ਉਹਨੂੰ ਦਿਖਾ ਰਹੇ ਆ, ਉਹ ਇੱਕ ਚਲੋ ਆਪੋਜੀਸ਼ਨ ਦਾ ਇੱਕ ਪ੍ਰੋਪਾਗੈਂਡੇ ਦਾ ਤਰੀਕਾ ਹੁੰਦਾ ਹੈ ਵੀ ਹਰ ਚੀਜ਼ ਨੂੰ ਨੈਗੇਟਿਵ ਪੱਖ ਦਿਖਾਉਣਾ। ਲੇਕਿਨ ਜਦੋਂ ਜਦੋਂ ਵੀ ਜਿਹੜਾ ਜਿਹੜਾ ਕੇਸ ਸਾਹਮਣੇ ਆਇਆ ਇਲੀਗਲ ਮਾਈਨਿੰਗ ਦਾ, ਮਾਨ ਸਾਹਿਬ ਨੇ ਇਮੀਡੀਏਟਲੀ ਉਹ 'ਤੇ ਐਕਸ਼ਨ ਵੀ ਲਿਆ ਆ, ਐਸੀ ਗੱਲ ਨਹੀਂ ਕੀ। ਲੇਕਿਨ ਇਹ ਮੈਂ ਗੱਲ ਮੰਨਦਾ ਹੈ ਕੁਛ ਥਾਵਾਂ 'ਤੇ ਕੁਛ ਲੋਕ, ਕਿਉਂਕਿ ਇਹ ਕੁਛ ਏਰੀਆ ਸੇਮੀ ਪਹਾੜੀ ਆਪਣਾ ਹਿਮਾਚਲ ਨਾਲ ਵੀ ਲੱਗਦਾ ਹੈ ਜੀ, ਕਈ ਵਾਰ ਸਟੇਟ ਜਿਹੜੀ ਜੁਰਿਸਡਿਕਸ਼ਨ ਦਾ ਵੀ ਇਸ਼ੂ ਹੋ ਜਾਂਦਾ ਹੈ। ਲੇਕਿਨ ਸਰਕਾਰ ਦੇ ਧਿਆਨ ਜਿਹੜੀ ਵੀ ਚੀਜ਼ ਆਉਂਦੀ ਆ ਉਹ 'ਤੇ ਐਕਸ਼ਨ ਤਾਂ ਅਸੀਂ ਲੈਂਦੇ ਹਾਂ, ਇਹਦੇ 'ਚ ਬਹੁਤ ਸੁਧਾਰ ਹੋਊਗਾ ਅਗਲੇ 2 ਸਾਲਾਂ 'ਚ, ਮੈਨੂੰ ਲੱਗਦਾ ਕਾਫ਼ੀ ਸੁਧਾਰ ਹੋਊਗਾ। ਮੇਰੇ ਯਾਦ ਆ ਦਸੰਬਰ 2021 'ਚ ਰਾਘਵ ਚੱਡਾ ਨੇ ਲਗਾਤਾਰ ਇੱਥੇ ਰੇਡਾਂ ਮਾਰੀਆਂ, ਵੱਡੀਆਂ ਤਸਵੀਰਾਂ ਲੱਗੀਆਂ, ਹੁਣ ਰਾਘਵ ਚੱਡਾ ਦਿਖਾਈ ਨਹੀਂ ਦਿੰਦੇ, ਹੁਣ ਵੀ ਆਉਣ ਤੁਹਾਡੀ ਸਪੋਰਟ? ਉਹਨਾਂ ਦੇ ਕੋਈ ਹੈਲਥ ਇਸ਼ੂ ਸੀਗੇ ਪਿਛਲੇ ਦਿਨਾਂ 'ਚ, ਔਰ ਆਪਰੇਸ਼ਨ ਵਗੈਰਾ ਕਰਾਉਣ ਬਾਹਰ ਗਏ ਸੀ, ਆ ਗਏ ਹੁਣ ਜੀ। ਮੈਨੂੰ ਲੱਗਦਾ ਵੀ ਜਲਦੀ ਉਹ ਕੰਪੇਨ 'ਚ ਜਿਹੜਾ ਹਿੱਸਾ ਵੀ ਲੈਣਗੇ, ਦਿੱਲੀ 'ਚ ਕੰਪੇਨ 'ਚ ਹਿੱਸਾ ਲੈ ਰਹੇ ਆ, ਪੰਜਾਬ 'ਚ ਵੀ ਲੈਣਗੇ। ਹੈਲਥ ਇਸ਼ੂ ਕਰਕੇ ਕੁਛ ਆਪਰੇਸ਼ਨ ਉਹਨਾਂ ਦੇ ਅੱਖਾਂ ਦੇ ਹੋਣੇ ਸੀ, ਜਿਹਦਾ ਇਲਾਜ ਇੰਡੀਆ 'ਚ ਬਹੁਤ ਘੱਟ ਹੈ, ਇਸ ਕਰਕੇ ਫੌਰਨ ਉਹਨਾਂ ਨੂੰ ਜਾਣਾ ਪਿਆ। ਪਰ ਤੁਹਾਨੂੰ ਲੱਗਿਆ ਵੀ 20,000 ਕਰੋੜ ਜਿਹੜਾ ਮਾਈਨਿੰਗ 'ਚ ਆਉਣਾ ਸੀ ਉਹ ਜਿਹੜਾ ਦਾਅਵਾ ਸੀ ਉਹ ਫਿੱਕਾ ਪੈ ਗਿਆ ਆਮ ਆਦਮੀ ਪਾਰਟੀ ਦਾ? ਦੇਖੋ ਇਸ ਤਰ੍ਹਾਂ ਹੁੰਦਾ ਹੈ ਵੀ ਸੁਧਾਰ ਦੀ ਗੁੰਜਾਇਸ਼ ਹਮੇਸ਼ਾ ਰਹਿੰਦੀ ਹੈ, ਇਹ ਨਹੀਂ ਆ ਵੀ ਆਪਾਂ ਉਹਨੂੰ ਹਾਰ ਮੰਨ ਕੇ ਬਹਿ ਜਾਈਏ। ਲੇਕਿਨ ਜਿਸ ਤਰੀਕੇ ਨਾਲ ਖੁੱਲ੍ਹੇਆਮ ਰੇਤਾ ਜਿਹੜਾ ਆ ਉਹ ਪ੍ਰਾਈਵੇਟ ਲੋਕਾਂ ਦੇ ਜਾਂ ਮਾਫੀਆ ਦੇ ਹੱਥ ਮੋਨੋਪੋਲੀ 'ਚ ਜਾਂ ਉਹਨਾਂ ਦੇ ਜਿਹੜਾ ਨੈਕਸਸ ਦੇ ਅਧੀਨ ਚੱਲ ਰਿਹਾ ਸੀ ਜੀ, ਉਹ ਤੋਂ ਕਾਫ਼ੀ ਹੱਦ ਤੱਕ ਛੁਟਕਾਰਾ ਹੋਇਆ। ਲੇਕਿਨ ਇਹਦੇ 'ਚ ਨਾ ਬਹੁਤ ਸਾਰੀਆਂ ਹਜੇ ਟ੍ਰਾਂਸਪੇਰੈਂਸੀ ਗਾਈਡਲਾਈਨਾਂ, ਕਿਉਂਕਿ ਇਹਦੇ 'ਚ ਓਨਰੇਬਲ ਕੋਰਟਸ ਦੀਆਂ ਵੀ ਦਖਲਅੰਦਾਜ਼ੀ ਵਧੀ ਆ, ਕੁਛ ਜੁਰਿਸਡਿਕਸ਼ਨ ਦੇ ਇਸ਼ੂ ਵੀ ਆ ਇੰਟਰ ਸਟੇਟ ਕਰਕੇ, ਕੁਛ ਇਨਵਾਇਰਮੈਂਟ ਦੇ ਇਸ਼ੂ ਵੀ ਹੈ ਕਈ ਕਈ ਥਾਵਾਂ 'ਤੇ। ਤੋ ਤਮਾਮ ਚੀਜ਼ਾਂ ਨੂੰ ਸਰਕਾਰ, ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ ਬਿਹਤਰ, ਆਉਣ ਵਾਲੇ ਟਾਈਮ 'ਚ ਰੈਵਨਿਊ ਕਲੈਕਸ਼ਨ ਵਧੂਗੀ ਬਹੁਤ ਕਾਫ਼ੀ ਹੱਦ ਤੱਕ ਵਧੂਗੀ, ਮੈਨੂੰ ਇੰਨਾ ਪਤਾ। ਵਿਜੇਂਦਰ ਸਿੰਗਲਾ ਦਾ ਸੰਗਰੂਰ ਤੋਂ ਆਨੰਦਪੁਰ ਸਾਹਿਬ ਆਉਣਾ, ਕੀ ਇੰਡੀਆ ਅਲਾਇੰਸ ਆ, ਹੱਥ ਮਿਲਿਆ ਹੋਇਆ ਹੈਗਾ? ਬਹੁਤ ਸਾਰੇ ਲੋਕ ਚਰਚਾ ਕਰ ਰਹੇ ਆ ਵੀ ਮਾਲਵਿੰਦਰ ਕੰਗ ਦੀ ਜਿਹੜੀ ਸੀਟ ਆ ਉਹ ਪੱਕੀ ਆ, ਕਿਉਂਕਿ ਵਿਜੇਂਦਰ ਸਿੰਗਲਾ ਆ ਗਏ, ਹੱਥ ਮਿਲਾ ਕੇ ਹੀ ਆਏ ਆ। ਨਹੀਂ ਅਸੀਂ ਤਾਂ ਇਲੈਕਸ਼ਨ ਲੜ ਰਹੇ ਹਾਂ ਮਾਨ ਸਾਹਿਬ ਦੀ ਦੋ ਸਰਕਾਰ ਦੀਆਂ ਕਾਰਗੁਜ਼ਾਰੀਆਂ 'ਤੇ, ਔਰ ਦੇਸ਼ 'ਚ ਜਿਹੜੀ ਮੋਦੀ ਸਾਹਿਬ ਦੀ ਥਾਨਾਸ਼ਾਹੀ ਉਹਦੇ ਖਿਲਾਫ਼ ਲਾਮਬੰਦ ਕਰ ਰਹੇ ਲੋਕਾਂ ਨੂੰ।
ਜਿੱਥੋਂ ਤੱਕ ਸਿੰਗਲਾ ਸਾਹਿਬ ਦੀ ਗੱਲ ਹੈ, ਦੇਖੋ ਕਾਂਗਰਸ ਵੈਸੇ ਭਗੌੜਿਆਂ ਦੀ ਜਮਾਤ ਹੈ, ਮੈਂ ਪਹਿਲਾਂ ਹੀ ਕਹਿੰਦਾ। ਦੇਖੋ ਤੁਸੀਂ ਜਿਹੜਾ ਸੰਗਰੂਰ ਵਾਲਾ ਸੀ ਉਹਨੂੰ ਸ੍ਰੀ ਆਨੰਦਪੁਰ ਸਾਹਿਬ ਭੇਜਤਾ, ਹਾਲਾਂਕਿ ਉਹ MP ਵੀ ਰਹਿ ਚੁੱਕਿਆ ਹੈ, ਮਿਨਿਸਟਰ ਵੀ ਰਹਿ ਚੁੱਕਿਆ ਹੈ। ਤੇ ਕੋਈ ਬੰਦਾ ਆਪਣੀ ਕੰਸਟੀਟੂਐਂਸੀ ਖੁਸ਼ੀ ਨਾਲ ਛੱਡਦਾ, ਇਹਦਾ ਮਤਲਬ ਉੱਥੇ ਲੋਕਾਂ ਨੂੰ ਇਹਨਾਂ ਦੀ ਅਸਲੀਅਤ ਪਤਾ ਲੱਗ ਗਈ ਸੀ ਭਾਜਪਾ। ਔਰ ਇਹ ਇਕੱਲਾ ਐਗਜ਼ਾਮਪਲ ਨਹੀਂ ਗਾ, ਜਿਹੜਾ ਸੰਗਰੂਰ ਭੇਜਿਆ ਉਹ ਖਹਿਰਾ ਸਾਹਿਬ, ਉਹ ਹੈਗੇ ਆ ਖਡੂਰ ਸਾਹਿਬ ਹਲਕੇ ਦੇ, ਤੇ ਜਿਹੜਾ ਇਹਨਾਂ ਦਾ ਪਾਰਟੀ ਦਾ ਪ੍ਰਧਾਨ ਹੈ ਰਾਜਾ ਵੜਿੰਗ, ਉਹ ਬਠਿੰਡੇ ਦਾ ਉਹਨੂੰ ਲੁਧਿਆਣੇ ਭੇਜਤਾ, ਤੇ ਜਿਹੜੇ ਮੁੱਖ ਮੰਤਰੀ ਸਾਬਕਾ ਚਰਨਜੀਤ ਚੰਨੀ ਜੀ ਉਹ ਫਤਿਹਗੜ੍ਹ ਸਾਹਿਬ ਤੋਂ ਨਹੀਂ ਲੜੇ, ਉਹ ਜਲੰਧਰੋਂ ਲੜ ਰਹੇ। ਤੁਸੀਂ ਕਹਿ ਰਹੇ ਹੋ ਕਾਂਗਰਸ ਭਗੌੜਿਆਂ ਦੀ ਭਗੌੜਿਆਂ ਨਾਲ ਤੁਸੀਂ ਹੱਥ ਮਿਲਾਈ ਬੈਠਾ, ਚੰਡੀਗੜ੍ਹ ਮਿਲਾ ਲਿਆ। ਨਹੀਂ, ਪੰਜਾਬ ਚ ਅਸੀਂ ਨੀ ਮਿਲਾਇਆ ਹੱਥ, ਦਿੱਲੀ ਚ ਅਸੀਂ ਹੱਥ ਮਿਲਾਇਆ। ਚੰਡੀਗੜ੍ਹ ਵੀ ਕਾਂਗਰਸ ਦਾ ਪੰਜਾਬ ਚ ਹੀ ਆ। ਨਹੀਂ ਰਤਨ, ਦਿੱਲੀ ਅਸੀਂ ਹੱਥ ਮਿਲਾਇਆ, ਉਹਦੇ ਚ ਬਹੁਤ ਸਾਰੀਆਂ ਪਾਰਟੀਆਂ ਆ। ਉਹ ਹੈਗਾ ਆ ਦੇਸ਼ ਦੀ ਲੋਕਸ਼ਾਹੀ ਨੂੰ ਔਰ ਸੰਵਿਧਾਨ ਨੂੰ ਬਚਾਉਣ ਦੀ ਇੱਕ ਵੱਡੀ ਲੜਾਈ ਹੈ, ਜਿਹਦੇ ਚ ਆਪਣੇ ਨਿੱਜੀ ਸਾਰੇ ਜਿਹੜੇ ਇੰਟਰਸਟ ਹੈ ਉਹ ਇੱਕ ਪਾਸੇ ਰੱਖੇ ਆ ਪਾਰਟੀਆਂ ਨੇ। ਪੰਜਾਬੀ ਦੇਸ਼ ਚ ਹੀ ਆਉਂਦਾ, ਪੰਜਾਬ ਦਾ ਮਸਲਾ ਇਹ ਸੀ ਪੰਜਾਬ, ਪਹਿਲੀ ਗੱਲ ਜਿਹੜਾ ਇੰਡੀਆ ਬਲੋਕ ਦਾ ਬੇਸਿਕ ਕਨਸੈਪਟ ਹੈ ਉਹ ਹੈਗਾ ਜਿੱਥੇ BJP ਮਜ਼ਬੂਤ ਹੈ ਉੱਥੇ ਤਗੜੇ ਹੋ ਕੇ ਇੱਕ ਕੈਂਡੀਡੇਟ ਦਈਏ। ਪੰਜਾਬ 'ਚ BJP ਦੀ ਨਫ਼ਰਤ ਦੀ ਰਾਜਨੀਤੀ ਦੀ ਕੋਈ ਜਗ੍ਹਾ ਨਹੀਂ, ਨਾ ਇਹਨਾਂ ਦਾ ਕੋਈ ਆਧਾਰ ਹੈ। ਔਰ ਮੋਰਲੀ ਵੀ ਦੇਖਿਆ ਜਾਵੇ ਪ੍ਰਿੰਸੀਪਲ ਓਪੋਜੀਸ਼ਨ ਕਾਂਗਰਸ ਹੈ, ਔਰ ਬੁਰੀ ਤਰ੍ਹਾਂ ਕਾਂਗਰਸ ਜਿਹੜੀ ਆ ਇੱਥੇ ਉਹ ਵੀ ਲੋਕਾਂ ਨੇ ਨਕਾਰਤੀ ਆ। ਔਰ ਭਗਵੰਤ ਮਾਨ ਜੀ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਇੱਥੇ ਬਿਹਤਰ ਪ੍ਰਦਰਸ਼ਨ ਕਰਨ ਦੀ ਸਥਿਤੀ ਸੀ, ਔਰ ਉਹ ਅਸੀਂ ਕਰਾਂਗੇ ਵੀ। ਇਸ ਕਰਕੇ ਕੋਈ ਕੋਈ ਮਤਲਬ ਬਣਦਾ ਨਹੀਂ ਸੀ ਇਹਨਾਂ ਨਾਲ ਅਲਾਈਅੰਸ ਕਰਨ ਦਾ ਕਿਸੇ ਵੀ ਤਰੀਕੇ, ਨਾ ਮੋਰਲੀ ਨਾ ਨੈਸੈਸਿਟੀ ਹੈ, ਨੈਸੈਸਿਟੀ ਵੀ ਨਹੀਂ। ਲੋਕ ਕਹਿੰਦੇ ਵੀ ਜੇ ਮਾਲਵਿੰਦਰ ਕੰਗ ਨੂੰ ਤੁਸੀਂ ਮਿਲਦੇ ਹੋ ਤਾਂ ਇੱਕ ਸਵਾਲ ਜ਼ਰੂਰ ਪੁੱਛਿਓ, ਉਹ ਸਵਾਲ ਸਭ ਤੋਂ ਹਾਈਲਾਈਟ ਹੋਣ ਵਾਲਾ ਆਨੰਦਪੁਰ ਹਲਕੇ ਦਾ 5 ਮਿੰਟਾਂ 'ਚ MSP। 5 ਮਿੰਟਾਂ 'ਚ MSP ਮਿਲਣਾ ਐਡਾ ਪੋਸੀਬਲ ਨਹੀਂ ਗਾ, ਔਰ ਸਾਡੇ ਤੁਹਾਡੇ ਹੀ ਹੁਣ ਮਿਨਿਸਟਰ ਨੇ ਅਨਮੋਲ, ਉਹਨਾਂ ਨੇ ਆਪ ਵੀ ਕਲੈਰਿਟੀ ਕਰਤੀ। ਦੇਖੋ ਕਈ ਵਾਰ ਬੰਦਾ ਭਾਵਨਾਵਾਂ 'ਚ ਗੱਲ ਕਰ ਜਾਂਦਾ ਹੈ, ਦੇਖੋ ਇਹ 'ਚ ਕੋਈ ਦੋਰਾ ਨਹੀਂ, ਇਨਸਾਨ ਹੈ। ਔਰ ਦੇਖੋ ਉਹਨਾਂ ਦੀ ਵੱਡੀ ਗੱਲ ਇਹ ਆ, ਅਨਮੋਲ ਗਗਨ ਜੀ ਨੇ ਇਸ ਗੱਲ 'ਤੇ ਆਪਣੀ ਅਪੋਲੋਜਾਈਜ਼ ਵੀ ਕੀਤਾ ਹੈ, ਉਹਨਾਂ ਨੇ ਇਸ ਗੱਲ ਨੂੰ ਕਲੈਰਿਟੀ ਵੀ ਕੀਤੀ ਹੈ। ਲੇਕਿਨ ਭਗਵੰਤ ਮਾਨ ਜੀ ਦੀ ਸਰਕਾਰ ਇਸ ਗੱਲ 'ਤੇ ਬੜੀ ਪੱਕੀ ਆ ਵੀ ਜਵਾਨੀ ਔਰ ਕਿਸਾਨੀ ਨੂੰ ਬਿਹਤਰ ਕਰਨ 'ਚ ਬਹੁਤ ਮਿਹਨਤ ਕਰ ਰਹੀ ਹੈ, ਔਰ ਇਸ ਸਥਿਤੀਆਂ 'ਚ ਬਦਲਾਵ ਵੀ ਆਇਆ ਬਿਹਤਰ ਤਰੀਕੇ ਨਾਲ। ਪਰ ਉਹ ਕਹਿੰਦੇ ਵੀ ਦੋ ਚਿਹਰੇ ਆ, ਖਾਸ ਕਰਕੇ ਮੁੱਖ ਮੰਤਰੀ ਸਾਹਿਬ ਦੇ। ਹੁਣ MSP ਦੀ ਤੁਸੀਂ ਗੱਲ ਕਰ ਰਹੇ ਹੋ ਵੀ ਕਾਨੂੰਨੀ ਗਰੰਟੀ, ਉੱਧਰ ਮੁੱਖ ਮੰਤਰੀ ਸਾਹਿਬ ਜਦੋਂ ਮੀਟਿੰਗਾਂ 'ਚ ਬਹਿੰਦੇ ਆ ਉਹ ਕਹਿੰਦੇ ਵੀ ਕੰਟਰੈਕਟ ਫਾਰਮਿੰਗ 5 ਸਾਲਾਂ ਲਈ ਓਕੇ ਕਰ ਦਿਓ, ਕੋਈ ਚੱਕਰ ਨਹੀਂ, ਫਿਰ ਬਾਅਦ ਦੀ ਬਾਅਦ ਦੇਖਾਂਗੇ। ਨਹੀਂ, ਮੁੱਖ ਮੰਤਰੀ ਜੀ ਦਾ ਐਸਾ, ਮੁੱਖ ਮੰਤਰੀ ਦਾ ਬੇਸਿਕਲੀ ਸੁਝਾਅ ਇਹ ਸੀ ਵੀ ਪੰਜਾਬ ਨੂੰ ਡਾਈਵਰਸੀਫਿਕੇਸ਼ਨ ਦੀ ਜ਼ਰੂਰਤ ਹੈ। ਜਦੋਂ ਮੁਲਕ ਨੂੰ ਲੋੜ ਸੀ ਕੌਣ ਝੋਨਾ ਕਣਕ ਦੀ, ਪੰਜਾਬ ਨੇ ਪੈਦਾ ਕਰਤੀ, ਜਿਹਦੇ ਮਾੜੇ ਪ੍ਰਭਾਵ ਸਾਡੇ ਐਗਰੀਕਲਚਰ 'ਤੇ ਵੀ, ਸੁਸਾਇਟੀ 'ਤੇ ਵੀ, ਸਾਡੀ ਧਰਤੀ 'ਤੇ ਪੈ ਰਹੇ ਆ, ਪਾਣੀ 'ਤੇ ਵੀ ਪੈ ਰਹੇ ਆ। ਮੁੱਖ ਮੰਤਰੀ ਜੀ ਨੇ ਇੱਕ ਸੁਝਾਅ ਦਿੱਤਾ ਹੈ ਵੀ ਕੇਂਦਰ ਸਰਕਾਰ ਇਹ ਇਨਸ਼ੋਰ ਕਰੇ ਜੇ ਕਿਸਾਨ ਦੂਜੀਆਂ ਫਸਲਾਂ ਉਗਾਉਂਦਾ ਹੈ ਕਿ ਉਹਨਾਂ ਨੂੰ ਜਿਹੜਾ ਹੈ ਖਰੀਦੂਗੀ। ਉਹ ਇੱਕ ਸੁਝਾਅ ਸੀ ਡਾਈਵਰਸੀਫਿਕੇਸ਼ਨ ਲਈ, ਉਹਨੂੰ ਜਿਤਨਾ ਮਰਜ਼ੀ ਤੋੜ ਮਰੋੜ ਲਿਆ, ਨਾਲੇ ਇਹ ਤਾਂ ਡਿਸਕ੍ਰੀਸ਼ਨ ਸੈਂਟਰ ਸਰਕਾਰ ਦੀ ਹੈ। ਅਸੀਂ ਤਾਂ ਆਪਣੇ ਕਿਸਾਨਾਂ ਨਾਲ ਹਮੇਸ਼ਾ ਖੜੇ ਹਾਂ, ਪਹਿਲਾਂ ਵੀ ਖੜੇ ਸੀ, ਅੱਜ ਵੀ ਖੜੇ ਹਾਂ, ਔਰ ਹਮੇਸ਼ਾ ਮੁੱਖ ਮੰਤਰੀ ਜੀ ਨੇ ਕਿਸਾਨੀ ਜਿਹੜੀ ਭਾਈਚਾਰੇ ਨਾਲ ਜੁੜੀਆਂ ਜਥੇਬੰਦੀਆਂ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਹੀ ਕੋਈ ਫੈਸਲਾ ਲਿਆ ਹੈ। ਇੱਕ ਹੁਣ ਜਿਹੜੇ ਲੜਕੀ ਨੇ ਸੁਸਾਈਡ ਕੀਤਾ ਸੀ 11-58 ਵਾਲੀ ਨੇ, ਉਹਦੀ ਕਹਿੰਦੇ ਆਮ ਆਦਮੀ ਪਾਰਟੀ ਨੇ, ਨਾ ਮੁੱਖ ਮੰਤਰੀ ਨੇ, ਨਾ ਹਰਜੋਤ ਬੈਂਸ ਨੇ ਕੋਈ ਹਾਦਾ ਨਾਰਾ ਹੀ ਨਹੀਂ ਮਾਰਿਆ, ਉਹ ਧਰਨੇ ਵਾਲੇ ਸਾਹਮਣੇ ਬੈਠੇ ਆ ਬੈਂਸ ਸਾਹਿਬ ਦੇ ਬਾਰ 'ਚ, ਉਹ ਵੀ ਨਹੀਂ। ਦੇਖੋ 1158 ਦੇ ਵੀ ਮੈਂ ਦੱਸਦਾ, ਜਿਹੜੇ ਪ੍ਰਗਟ ਜੀ ਸਾਡੇ 'ਤੇ ਐਲੀਗੇਸ਼ਨ ਲਾਉਂਦੇ ਆ, ਮੈਂ ਵੈਸੇ ਉਹਨਾਂ ਨੂੰ ਸਮਝਦਾਰ ਇਨਸਾਨ ਮੰਨਦਾ, ਐਸੀ ਗੱਲ ਨਹੀਂ, ਲੇਕਿਨ ਪ੍ਰਗਟ ਜੀ ਵੀ ਜੇ ਇਹੋ ਜਿਹੀ ਘਟੀਆ ਰਾਜਨੀਤੀ ਕਰਨਗੇ, ਪਹਿਲੀ ਗੱਲ ਤਾਂ ਇਹਨਾਂ ਨੇ 1158 ਲੈਕਚਰਾਰ ਭਰਤੀ ਕੀਤੇ ਕਾਂਗਰਸ ਦੀ ਜਦੋਂ ਸਰਕਾਰ ਜਾਣ ਵਾਲੀ ਸੀ 3-4 ਮਹੀਨੇ,
ਪ੍ਰਗਟ ਜੀ ਆਪ ਖੁਦ ਮਿਨਿਸਟਰ ਸੀਗੇ ਐਜੂਕੇਸ਼ਨ ਦੇ, ਚੰਨੀ ਸਾਹਿਬ ਮੁੱਖ ਮੰਤਰੀ 'ਚ, ਇਹਨਾਂ ਨੇ ਵਾਇਲੇਸ਼ਨਸ ਕੀਤੀਆਂ ਗਾਈਡਲਾਈਨ, ਕਿਉਂਕਿ ਇਹ ਟਰੈਂਡ ਰਿਹਾ ਪੰਜਾਬ ਦਾ ਕਾਂਗਰਸ ਅਕਾਲੀਆਂ ਦਾ ਵੀ ਜਦੋਂ ਸਰਕਾਰ ਜਾਣ ਵਾਲੀ ਹੋਵੇ ਉਦੋਂ ਨੌਕਰੀਆਂ ਫਟਾਫਟ ਕੱਢ ਦਿਓ। ਉਹਦੇ 'ਚ ਇਹ ਹੁੰਦਾ, ਇਹੀ ਰਾਇਆ ਕਿ ਜਿਹੜਾ ਕੋਈ ਰਹਿ ਜਾਂਦਾ ਹੈ, ਕਿਉਂਕਿ ਵਾਇਲੇਸ਼ਨ ਤਾਂ ਉਹ 'ਚ ਹੁੰਦੀ ਆ, ਚਾਹੇ ਯੂ ਜੀ ਸੀ ਦੀਆਂ ਗਾਈਡਲਾਈਨਾਂ ਹੋਣ ਚਾਹੇ ਬਾਕੀ ਚੀਜ਼ਾਂ, ਉਹ ਬੰਦਾ ਕੋਈ ਨਾ ਕੋਈ ਕੋਰਟ 'ਚ ਲਿਆਉਂਦਾ। 1158 ਵਾਲੇ ਮਾਮਲੇ 'ਚ ਵੀ ਜਿਹੜੀ ਇਲੀਗਲ ਭਰਤੀ ਕੀਤੀ ਸੀ ਕਾਂਗਰਸ ਨੇ, ਕੁਛ ਲੋਕ ਹਾਈ ਕੋਰਟ ਚਲੇ ਗਏ, ਹਾਈ ਕੋਰਟ ਨੇ ਉਹ ਰਿਜੈਕਟ ਕਰਤੀਆਂ ਉਹ ਸਾਰੀਆਂ। ਸਾਡਾ ਉਹਦੇ 'ਚ ਲੈਣਾ ਦੇਣਾ ਹੀ ਨਹੀਂ ਕੁਛ। ਈਵਨ ਸਾਡੀ ਸਰਕਾਰ ਨੇ ਜਦੋਂ ਕੇਸ ਇਹ ਐਡਵੋਕੇਟ ਜਨਰਲ ਆਫਿਸ ਨੇ ਪੰਜਾਬ ਸਰਕਾਰ ਦੇ ਨੇ ਡਿਫੈਂਡ ਕੀਤਾ ਆ, ਔਰ ਮੁੱਖ ਮੰਤਰੀ ਜੀ ਵੱਲੋਂ ਉਹਨਾਂ ਨੂੰ ਇਸ ਗੱਲ ਦਾ ਕਈ ਵਾਰ ਆਸ਼ਵਾਸਨ ਦਿੱਤਾ ਆ, ਜਿਹੜੇ ਉਹ ਬੰਦ ਮੈਨੂੰ ਮਿਲੇ ਆ, ਕਈ ਵਾਰ ਮੈਨੂੰ ਵੀ ਮਿਲੇ ਆ, ਕਿਉਂਕਿ ਮੇਰਾ ਵਾਹ ਰਿਹਾ ਆ ਯੂਨੀਵਰਸਿਟੀ ਸੈਨੇਟ ਕਰਕੇ, ਟੀਚਿੰਗ ਜਿਹੜਾ ਪੂਰਾ ਇੱਕ ਅਦਾਰਾ ਆ ਆਪਣਾ, ਅਤੇ ਉਹ 'ਚ ਸਾਡੀ ਇਹ ਸੀ ਵੀ ਇਹਨਾਂ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦੀ ਅਪੁਆਇੰਟਮੈਂਟ ਲੀਗਲ ਹੋ ਜੀ। ਲੇਕਿਨ ਇਹ ਕੁਛ ਚੀਜ਼ਾਂ ਤੇ ਹੁਣ ਕੋਰਟ ਦੇ ਹੱਥ, ਸਾਡੇ ਤੇ ਨਹੀਂ। ਉਹ ਤਾਂ ਚੱਲ ਠੀਕ ਹੈ, ਜਦੋਂ ਬੰਦਾ ਕੰਗ ਸਾਹਿਬ ਸੁਸਾਈਡ ਹੀ ਕਰ ਜਾਂਦਾ, ਉਦੋਂ ਬਾਅਦ ਤਾਂ ਥੋੜ੍ਹਾ ਜਿਹਾ ਜਾਣਾ ਸੀ ਨਾ। ਹੁਣ ਹਰਜੋਤ ਬੈਂਸ ਜੀ ਉੱਥੇ ਧਰਨਾ ਲਾਉਣ ਪਹੁੰਚ ਗਏ ਦਿੱਲੀ, ਉਹ ਸਾਰਾ ਤੁਹਾਨੂੰ ਵੀ ਪਤਾ ਕੀ ਕੁਛ ਹੋਇਆ, ਅਤੇ ਇੱਥੇ ਇਹਨਾਂ ਕੋਲ ਤਾਂ ਇਹ ਤਾਂ ਵਾਰ 'ਚ ਵਿਚਾਰੇ ਬੈਠੇ ਨੇ। ਨਹੀਂ ਦੇਖੋ, ਜਦੋਂ ਜਦੋਂ ਵੀ ਕੋਈ ਪੰਜਾਬ 'ਚ ਕਿਸੇ ਪਰਿਵਾਰ ਨਾਲ ਦੁੱਖ ਦਰਦ ਹੋਇਆ ਜਾਂ ਦੇਸ਼ ਲਈ ਕੋਈ ਸ਼ਹੀਦ ਹੋਇਆ, ਇਮੀਡੀਏਟਲੀ ਸਰਕਾਰ ਜਾਂਦੀ ਆ। ਲੇਕਿਨ ਕਿਸੇ ਮਾਮਲੇ ਨੂੰ ਜਦੋਂ ਤੁਸੀਂ ਰਾਜਨੀਤਿਕ ਰੰਗ ਦੇ ਦੋਗੇ, ਉਸ ਪਰਿਵਾਰ ਦੀ ਗਲਤੀ ਨਹੀਂ ਗੀ, ਉਹ ਜਿਹੜੇ ਵਿਕਰਮ ਮਜੀਠੀਆ ਵਰਗੇ, ਈਵਨ ਪ੍ਰਗਟ ਸਿੰਘ ਜੀ ਨੂੰ ਵੀ ਮੈਂ ਤਾਂ ਕਹੂੰਗਾ, ਵੈਸੇ ਮੈਂ ਉਹਨਾਂ ਬਾਰੇ ਕਦੀ ਜ਼ਿਆਦਾ ਬੋਲਦਾ ਨਹੀਂ ਗਲਤ, ਕਿਉਂਕਿ ਮੈਂ ਇੱਜ਼ਤ ਵੀ ਕਰਦਾ ਉਹਨਾਂ ਦੀ, ਉਹ ਵੀ ਜਦੋਂ ਇਸ ਜਿਹੇ ਮਾਮਲਿਆਂ 'ਚ ਘਟੀਆ ਰਾਜਨੀਤੀ ਕਰਨਗੇ ਔਰ ਉਹ ਪਰਿਵਾਰ ਨੂੰ ਪ੍ਰਵੋਕ ਕਰਨਗੇ, ਪਰ ਸਰਕਾਰ ਕੀ ਕਰੇ? ਸਰਕਾਰ ਤਾਂ ਅੱਜ ਵੀ ਜਿਹੜਾ 1158 ਵਾਲੇ ਕੇਸਾਂ ਨੂੰ ਸਿੰਪਥੈਟਿਕਲੀ ਦੇਖ ਰਹੀ ਹੈ, ਔਰ ਪੰਜਾਬ ਦੇ ਇਤਿਹਾਸ 1996 ਤੋਂ ਬਾਅਦ ਲੈਕਚਰਾਂ ਦੀ ਭਰਤੀ ਨਹੀਂ ਹੋਈ, ਭਗਵੰਤ ਮਾਨ ਦੀ ਸਰਕਾਰ ਹੀ ਸ਼ੁਰੂ ਕਰਨ ਲੱਗੀ ਹੁਣ ਕਾਲਜਾਂ 'ਚ, ਸਰਕਾਰੀ ਕਾਲਜਾਂ 'ਚ ਲੈਕਚਰਾਂ। ਇਹ ਤਾਂ 96 ਤੋਂ ਇਹਨਾਂ ਨੂੰ ਯਾਦ ਨਹੀਂ ਆਇਆ ਸਾਡੀ ਕਿਹੜੀ ਸਰਕਾਰ ਰਹੀ ਹੈ, ਕਾਂਗਰਸ ਦੀ ਰਹੀ ਆ, ਬਾਦਲ ਸਾਹਿਬ ਦੀ ਰਹੀ ਆ, ਅਕਾਲੀਆਂ ਦੀ ਰਹੀ, ਉਦੋਂ ਤਾਂ ਇਹਨਾਂ ਨੂੰ ਯਾਦ ਨਹੀਂ ਆਇਆ ਲੈਕਚਰਾਰਾਂ ਦਾ। ਅਸੀਂ ਤਾਂ ਅੱਜ ਵੀ ਸਿੰਪਥੈਟਿਕਲੀ ਉਹ ਕੇਸਾਂ ਨੂੰ ਦੇਖ ਰਹੇ। ਇੱਕ ਹੋਰ ਵੱਡਾ ਸਵਾਲ, ਜਦੋਂ ਰੋਡ ਸ਼ੋਅ ਨਿਕਲਦੇ ਆ ਤੁਹਾਡੇ ਇਲਾਕੇ ਦੇ ਵਿੱਚ, ਮੁੱਖ ਮੰਤਰੀ ਸਾਹਿਬ ਆਉਂਦੇ ਨੇ, ਉਹ ਨਿਸ਼ਾਨਾ ਵੀ ਲਾਉਂਦੇ ਨੇ ਇੱਕ ਤੀਰ ਕਮਾਨ ਬਣਾ ਕੇ, ਅਤੇ ਦੂਜਾ ਉਹ ਕਹਿੰਦੇ ਆ ਵੀ ਉਹ ਮੈਂ ਉੱਥੇ ਜਿਹੜੇ ਸੋਫੇ ਸੀ ਰੂਸਾ ਆਲਮ ਦੀ ਗੱਲ ਕਰਦੇ ਨੇ, ਉਹ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰਦੇ ਨੇ, ਉਹ ਤਾਂ ਬਹੁਤ ਲਲਕਾਰੇ ਵੱਜਦੇ ਆ, ਕੂਕਾਂ ਵੱਜਦੀਆਂ ਉਹ ਗੱਲਾਂ 'ਤੇ, ਪਰ ਪਾਸੇ 'ਤੇ ਹੀ ਜਿਹੜੇ ਬੰਦੇ ਤੁਹਾਨੂੰ ਮੰਗ ਪੱਤਰ ਦੇਣ ਆਏ ਸੀ ਉਹਨਾਂ ਨੂੰ ਪੁਲਿਸ ਚੱਕ ਕੇ ਲੈ ਜਾਂਦੀ ਹੈ? ਨਹੀਂ, ਐਵੇਂ ਦੀ ਗੱਲ ਨਹੀਂ, ਮੇਰੇ ਸਾਹਮਣੇ ਤਾਂ ਇਹੋ ਜਿਹੀ ਹੋਈ ਨਹੀਂ ਕਦੀ, ਕਿਉਂਕਿ ਮੇਰੇ ਹਲਕੇ 'ਚ ਸੀ ਐਮ ਸਾਹਿਬ 4 ਵਾਰ ਆ ਚੁੱਕੇ ਆ, ਰੋਪੜ, ਖਰੜ, ਨਵਾਂ ਸ਼ਹਿਰ, ਗੜਸ਼ੰਕਰ ਵੀ ਆਏ ਆ, ਚਲੋ ਆਫੀਸ਼ਲੀ ਨਹੀਂ ਸੀ, ਅਤੇ ਬਲਾਚੌਰ ਵੀ ਆਏ ਆ, ਅਤੇ ਮੈਨੂੰ ਤਾਂ ਆਪ ਮਿਲਿਆ ਮੰਗ ਪੱਤਰ ਦੇਣ ਵਾਲੇ, ਮੈਂ ਲਏ ਆ ਖਰੜ 'ਚ ਲਏ ਆ। ਪਰ ਵਾਟਰ ਸਪਲਾਈ ਵਾਲੇ ਇਹ ਕਹਿ ਰਹੇ ਆ, ਉਹ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਨੂੰ ਸੋਫਿਆਂ ਦਾ ਫਿਕਰ ਪੈ ਗਿਆ, ਸਾਨੂੰ ਤਾਂ ਚੱਕ ਚੱਕ ਕੇ ਲੈ ਗਏ, ਪੱਗਾਂ ਤੱਕ ਲਾਤੀਆਂ। ਦੇਖੋ, ਵੀਡੀਓਜ਼ ਆਈਆਂ ਹੀ ਆ ਸਾਹਮਣੇ। ਰਤਨ, ਗੱਲ ਇਹ ਆ, ਹਰੇਕ ਜਿਹੜਾ ਜੈਨੂਅਨ ਬੰਦੇ ਦਾ ਕੇਸ ਆ ਉਹਨੂੰ ਬੜਾ ਹੀ ਹਮਦਰਦੀ ਨਾਲ ਮੁੱਖ ਮੰਤਰੀ ਜੀ ਨੇ ਕੀਤਾ ਵੀ ਆ, ਔਰ ਕਈਆਂ ਨੂੰ ਪੱਕੇ ਵੀ ਕੀਤਾ ਜੀ। ਜਿਹੜੇ ਲੋਕ ਸਿਰਫ ਸਿਰਫ ਲੀਡਰਾਂ ਦੀ ਇਸ਼ਾਰਿਆਂ 'ਤੇ ਘਟੀਆ ਰਾਜਨੀਤੀ ਕਰਨ, ਉਹਦਾ ਤਾਂ ਕੋਈ ਹੱਲ ਨਹੀਂ ਹੋ ਸਕਦਾ। ਕੁਛ ਲੋਕਾਂ ਨੇ ਤਾਂ ਇਹ ਮਤਲਬ ਤਾਂ ਬਣਾ ਹੀ ਲਿਆ ਆ ਰਿਵਾਜ਼ ਵੀ, ਅਸੀਂ ਸਰਕਾਰ ਦੇ ਚੰਗੇ ਕੰਮਾਂ ਨੂੰ ਵੀ ਮਾੜਾ ਹੀ ਕਹਿਣਾ, ਔਰ ਉਹਨਾਂ ਦਾ ਵੀ ਕਸੂਰ ਨਹੀਂ, ਉਹਨਾਂ ਦੇ ਪਿੱਛੇ ਜਿਹੜੀਆਂ ਤਾਕਤਾਂ ਰਾਜਨੀਤਿਕ ਲੋਕਾਂ ਦੀਆਂ ਉਹ ਇਹ ਕੰਮ ਕਰਵਾਉਂਦੀਆਂ। ਅਸੀਂ ਹਰੇਕ ਜਿਹੜਾ ਸਾਡਾ ਨੌਜਵਾਨ ਹੈ ਜਿਹੜਾ ਕੰਮ ਕਰ ਰਿਹਾ, ਚਾਹੇ ਕੰਟਰੈਕਟ 'ਤੇ ਕਰ ਰਿਹਾ, ਚਾਹੇ ਗੈਸਟ ਫੈਕਲਟੀ 'ਤੇ ਕਰ ਰਿਹਾ, ਅਸੀਂ ਕੋਸ਼ਿਸ਼ ਕਰ ਰਹੇ ਉਹਨਾਂ ਨੂੰ ਪਰਮਾਨੈਂਟ ਕੀਤਾ ਜਾਵੇ, ਉਹਨਾਂ ਨੂੰ ਘੱਟੋ ਘੱਟ ਇੰਨੀ ਸੈਲਰੀ 'ਤੇ ਮਿਲੇ ਉਹ ਚੰਗੀ ਜ਼ਿੰਦਗੀ ਜੀ ਸਕਣ, ਉਹਨਾਂ ਨੂੰ ਭਗਵੰਤ ਮਾਨ ਜੀ ਫਰੋਮ ਦਾ ਫਸਟ ਡੇ, ਪਹਿਲੀ ਵਾਰ ਨਹੀਂ, ਫਰੋਮ ਦਾ ਫਸਟ ਡੇ
ਇਸ ਸਿੰਪਥੈਟਿਕਲੀ ਉਹ ਕਿਸਾਂ ਨੂੰ ਦੇਖ ਰਿਹਾ। ਬਾਕੀ ਗੱਲ ਇਹ ਆ ਵੀ ਹਰ ਚੀਜ਼ ਦਾ ਇੱਕ ਸਮਾਂ ਹੁੰਦਾ। ਜੇ ਤੁਸੀਂ ਕਹੋ ਵੀ 12,000 ਅਸੀਂ ਟੀਚਰ ਪੱਕੇ ਕੀਤੇ ਪਹਿਲੇ 2 ਸਾਲਾਂ 'ਚ, ਸਾਰੇ ਇੰਪਲੋਈ ਕਿਸ ਤਰ੍ਹਾਂ ਅਗਲੇ 3-4 ਸਾਲਾਂ 'ਚ ਸਾਰੇ ਲੋਕਾਂ ਦੀ ਵਾਰੀ ਆ ਜਾਣੀ ਹੈ। ਮੈਂ ਤਾਂ ਇਹੀ ਬੇਨਤੀ ਕਰੂੰਗਾ, ਥੋੜ੍ਹਾ ਜਿਹਾ ਇਹ 'ਚ ਪੇਸ਼ੈਂਸ ਨਾਲ ਚੱਲੋ ਔਰ ਸਰਕਾਰ 'ਤੇ ਭਰੋਸਾ ਰੱਖੋ। ਮੁਕਾਬਲਾ ਕਿਹਦੇ ਨਾਲ ਮੰਨ ਰਹੇ ਹੋ, ਕੀ ਲੱਗਦਾ ਗਾ ਵੀ ਅਕਾਲੀ ਦਲ ਉਹ ਕ੍ਰਿਸ਼ਮਾ ਕਰ ਪਾਊਗਾ ਜਿਹੜਾ ਕਿਤੇ ਪਹਿਲਾਂ ਕੀਤਾ ਸੀ ਇੱਥੋਂ? ਦੇਖੋ ਅਕਾਲ ਕਾਂਗਰਸੀਆਂ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਵੀ ਇਹ ਭਗੌੜਿਆਂ ਦੀ ਜਮਾਤ ਹੈ, ਇਹਨਾਂ ਨੂੰ ਕੋਈ ਕੈਂਡੀਡੇਟ ਲੱਭਾ ਨਹੀਂ ਤੇ ਇਹਨਾਂ ਨੇ ਘੱਟੋ ਘੱਟ ਕਿਹਾ ਵੀ ਚਲੋ ਇੱਕ ਆਹ ਹੀ ਬੰਦਾ ਹੈ, ਵੈਸੇ ਹੋਰ ਕੋ ਹੈਗੇ ਚੰਗੇ ਕਮਾਏ ਆ, PWD ਮਿਨਿਸਟਰ ਰਿਹਾ ਵੀ ਖਰਚ ਲੂਆ। ਦੂਜਾ ਕਾਂਗਰਸ 'ਤੇ ਇਸ ਸੀਟ ਨੂੰ ਗਰੰਟਡ ਲੈ ਕੇ ਚੱਲਦੀ ਹੈ ਵੀ ਇੱਥੇ ਅਸੀਂ ਈਵਨ ਉਹਨਾਂ ਲੀਡਰ ਕਹਿੰਦੇ ਅਸੀਂ ਕੁੱਤਾ ਵੀ ਖੜਾ ਦਈਏ ਤਾਂ ਵੀ ਅਨੰਦਪੁਰ ਸਾਹਿਬ ਵਾਲਿਆਂ ਨੇ ਸਾਨੂੰ ਵੋਟ ਪਾਉਣੀ ਹੈ, ਜਿਹਦਾ ਹੁਣ ਲੋਕ ਜਵਾਬ ਦੇ ਦੇਣਗੇ। ਕਿਉਂਕਿ ਕਾਂਗਰਸ 'ਤੇ ਜਦੋਂ ਜਦੋਂ ਲੋਕਾਂ ਨੇ ਭਰੋਸਾ ਕੀਤਾ, ਸ਼੍ਰੀ ਅਨੰਦਪੁਰ ਸਾਹਿਬ ਵਾਲਿਆਂ ਨੇ, ਬਿੱਟੂ ਤਾਂ ਕੀਤਾ 14 'ਚ ਭੱਜ ਗਿਆ, 19 'ਚ ਮਨੀਸ਼ ਤਿਵਾਰੀ ਤਾਂ ਕੀਤਾ ਉਹ ਵੀ ਭੱਜ ਗਿਆ, ਇਸ ਕਰਕੇ ਉਹਨਾਂ ਦਾ ਤਾਂ ਕੁਛ ਬਣਨਾ ਨਹੀਂ ਰਿਹਾ। ਅਕਾਲੀ ਦਲ ਬਾਦਲ ਦਾ ਜਿਹੜੇ ਪਰਿਵਾਰਾਂ ਦੀਆਂ ਪਾਰਟੀਆਂ, ਵੈਸੇ ਹੁਣ ਅਕਾਲੀ ਦਲ ਤਾਂ ਨਹੀਂ, ਅਕਾਲੀ ਦਲ ਤੇ ਪਵਿੱਤਰ ਜਮਾਤ ਸੀ, ਵੱਡੇ ਬੜੇ ਕੁਰਬਾਨੀਆਂ ਨਾਲ ਬਣੀ ਸੀ, ਇਹ ਹੁਣ ਟੱਬਰਾਂ ਦਾ ਕਬਜ਼ਾ ਆ, ਬਾਦਲ ਸਾਹਿਬ ਦੇ ਟੱਬਰ ਦਾ ਕਬਜ਼ਾ, ਭੂੰਦੜ ਦੇ ਟੱਬਰ ਦਾ ਕਬਜ਼ਾ, ਮਲੂਕਾ ਦੇ ਟੱਬਰ ਦਾ ਕਬਜ਼ਾ, ਆ ਚੰਦੂ ਮਾਜਰੇ ਦੇ ਟੱਬਰ ਦਾ ਕਬਜ਼ਾ, ਇਹਨਾਂ ਦੀ ਲੜਾਈ ਹੈਗੀ ਆਪਣੇ ਪੁੱਤਾਂ ਨੂੰ ਰਾਜਨੀਤੀ ਸੈੱਟ ਕਰਨ ਦੀ, ਭਗਵੰਤ ਮਾਨ ਦੀ ਲੜਾਈ ਹੈ ਪੰਜਾਬ ਦੇ ਪੁੱਤਾਂ ਨੂੰ ਸੈੱਟ ਕਰਨ ਦੀ। ਇਹ ਪੰਥ ਦੋਖੀ ਹੈ, ਪੰਜਾਬ ਦੋਖੀ ਹੈ, ਇਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਪੈਟਰੋਨੇਸ ਕੀਤਾ, ਪੋਸਟ ਬਣਾਈ, ਜਿਹੜੇ ਇਨਸਾਫ ਮੰਗ ਰਹੇ ਸੀ ਉਹਨਾਂ ਨੂੰ ਗੋਲੀਆਂ ਮਾਰੀਆਂ। ਚੰਦੂ ਮਾਜਰਾ ਜਿਹੜੇ ਆ ਉਹ BJP ਦੇ ਏਜੰਟ ਦੀ ਤਰ੍ਹਾਂ ਕੰਮ ਕਰ ਰਿਹਾ ਅੱਜ ਵੀ, ਅਲਟੀਮੇਟਲੀ ਇਹਨਾਂ ਨੇ BJP 'ਚ ਰਲਣਾ ਹੈ। BJP ਉਹ ਜਮਾਤ ਹੈ ਜਿਹੜੀ ਕਿਸਾਨਾਂ ਨੂੰ ਗੋਲੀਆਂ ਮਾਰ ਰਹੀ ਹੈ, ਨੌਜਵਾਨਾਂ ਨੂੰ ਅਗਨੀਵੀਰ ਬਣਾ ਕੇ ਬੇਰੁਜ਼ਗਾਰ ਕਰ ਰਹੀ ਹੈ, ਪੰਜਾਬ ਦੇ ਪੈਸੇ ਰੋਕ ਰਹੀ ਹੈ, ਪੰਜਾਬ ਦੀਆਂ ਸੰਸਥਾਵਾਂ 'ਤੇ ਕਬਜ਼ੇ ਕਰਨਾ ਚਾਹੁੰਦੀ ਹੈ, ਪੰਜਾਬ ਦੇ ਪਾਣੀਆਂ 'ਤੇ ਡਾਕਾ ਮਾਰਨਾ ਚਾਹੁੰਦੀ ਹੈ। ਸੋ ਅਕਾਲੀ ਦਲ ਨੂੰ ਤਾਂ ਕੋਈ ਨਫ਼ਰਤ ਕਰਦਾ, ਅਕਾਲੀ ਦਲ ਕਹਿ ਰਿਹਾ ਪੰਜਾਬ ਦੀ ਟੱਕਰ ਦਿੱਲੀ ਦੇ ਨਾਲ ਨਹੀਂ, ਪੰਥ ਤਾਂ ਇਹਨਾਂ 'ਚ ਰਿਹਾ ਹੀ ਨਹੀਂ, ਪੰਥ ਸਾਡੇ ਵਰਗਿਆਂ 'ਚ ਹੈ, ਜਿਹੜੇ ਪੰਥ ਦਰਦੀ ਆ, ਚਾਹੇ ਉਹ ਕਿਸੇ ਵੀ ਪਾਰਟੀ 'ਚ ਬੈਠੇ ਹੋਣ, ਚੰਗੇ ਲੋਕ ਜਿਹੜੇ ਬੈਠੇ ਆ ਦਿਲੋਂ ਪੰਥ ਨੂੰ ਪਿਆਰ ਕਰਦੇ, ਇਹ ਤਾਂ ਰਾਜਨੀਤਿਕ ਤੌਰ 'ਤੇ ਪੰਥ ਨੂੰ ਮਿਸਯੂਜ਼ ਕਰਦੇ ਆ ਪੰਥ ਦਾ। ਹੋਰ ਤੇ ਹੋਰ ਜਿਹੜੇ ਚੰਦੂ ਮਾਜਰਾ ਸਾਹਿਬ ਹੈ ਉਹਨਾਂ ਬਾਰੇ ਤੇ ਇਹਨਾਂ ਦੀ ਮੋਹਾਲੀ ਦੇ ਇੱਕ ਲੀਡਰ ਨੇ ਐਲੀਗੇਸ਼ਨ ਲਾਇਆ, ਮੈਂ ਇੰਟਰਵਿਊ ਸੁਣੀ ਹੈ ਕਿ ਗੁਰਦੁਆਰਿਆਂ ਦੇ ਜਿਹੜੇ ਕਰਮਚਾਰੀ ਹੈ ਜਿਹੜੇ SGPC ਦੇ, ਉਹਨਾਂ ਨੂੰ ਆਪਣਾ PA ਬਣਾਇਆ ਹੋਇਆ, ਔਰ ਜਿਹੜੇ ਗੁਰਦੁਆਰਾ ਸਾਹਿਬ ਦੇ ਲੰਗਰਾਂ 'ਚੋਂ ਇਹਨਾਂ ਦੇ ਜਿਹੜਾ ਸਟਾਫ ਹੈ ਉਹਨਾਂ ਦਾ ਖਾਣਾ ਪੈਕ ਹੋ ਕੇ ਆਉਂਦਾ ਇਲੈਕਸ਼ਨ ਕੰਪੇਨ 'ਚ। ਇਹ ਤਾਂ ਇਸ ਹੱਦ ਤੱਕ ਗੁਰੂ ਦੀ ਗੋਲਕ ਦੇ ਦੋਖੀ ਹੈ, ਇਹਨਾਂ ਨੂੰ ਲੋਕ ਤਰ੍ਹਾਂ ਮਾਫ਼ ਕਰ ਦੇਣਗੇ? ਔਰ ਇਹਨਾਂ ਨੇ ਕੋਈ ਕਸਰ ਛੱਡੀ ਆ? ਕਿੰਨੇ ਸਾਲ ਇਹਨਾਂ ਨੇ ਸੱਤਾ ਹੰਢਾਈ ਆ, ਹਰ ਵਾਰ ਇਹਨਾਂ ਨੇ ਆਪਣੇ ਹੱਥ ਸਾਧੇ ਪੰਜਾਬ ਦੇ ਹਿੱਤਾਂ ਨਾਲ ਕੰਪਰੋਮਾਈਜ਼ ਕੀਤਾ, ਪੰਜਾਬ ਨਾਲ ਪੰਜਾਬ ਦੇ ਲੋਕਾਂ ਨਾਲ ਗੱਦਾਰੀ ਕੀਤੀ, ਕਾਲੇ ਕਾਨੂੰਨ ਬਣਾਉਣ 'ਚ ਵੀ, BBMB 'ਚ ਨੁਮਾਇੰਦਗੀ ਦੇਣ 'ਚ ਵੀ, ਔਰ ਪੰਜਾਬ ਯੂਨੀਵਰਸਿਟੀ ਵੀ ਲਿਖ ਕੇ ਦਿੱਤਾ ਜੀ ਉਹਦੇ, ਭਗਵੰਤ ਮਾਨ ਨੇ ਬਚਾ ਲਈ ਹੈ। ਸੋ ਇਹਨਾਂ ਨੂੰ ਮੂੰਹ ਨਹੀਂ ਲਾਉਣਾ। ਸਿੱਖ ਸਭ ਤੋਂ ਵੱਧ ਅੱਜ ਨਫ਼ਰਤ ਜਿਹੜੀ ਕਰਦਾ ਹੈ ਨਾ ਉਹ ਇਹ ਜਿਹੜੀ ਅਕਾਲੀ ਦਲ ਬਾਦਲ ਪਰਿਵਾਰ ਦੀ ਜਿਹੜੀ ਜਮਾਤ ਹੈ, ਜਿਹਦੇ 8-10 ਟੱਬਰ, ਮਜੀਠੀਆ, ਭੂੰਦੜ, ਚੰਦੂ ਮਾਜਰਾ, ਢੀਂਡਸਾ, ਬਾਦਲ, ਇਹ ਸਾਰਿਆਂ ਨੂੰ ਸਾਹਿਬ ਸਮਝ ਨਹੀਂ ਆ ਰਹੀ। ਨਾਲੇ ਤਾਂ ਕਹਿੰਦੇ ਤੁਸੀਂ ਵੀ ਬਾਦਲਾਂ ਨੂੰ ਖਤਮ ਕਰਤਾ, ਨਾਲੇ ਬਾਦਲਾਂ ਤੋਂ ਉਹੀ ਡਰ ਰਿਹਾ ਸਾਰੀ ਆਮ ਆਦਮੀ ਪਾਰਟੀ। ਡਰ ਰਿਹਾ? ਮੈਂ ਤਾਂ ਤੁਹਾਨੂੰ ਦੱਸ ਰਿਹਾ ਵੀ ਸਿੱਖ ਇਹਨਾਂ ਨੂੰ ਨਫ਼ਰਤ ਕਰਦੇ ਆ। ਨਹੀਂ ਨਹੀਂ, ਬਾਦਲਾਂ ਦਾ ਹੀ ਕਿਉਂ ਉਵੇਂ ਟਾਰਗੇਟ? ਉਹ ਤਾਂ ਗਏ, ਉਹਨਾਂ ਦਾ ਤਾਂ ਕੰਮ ਜਦੋਂ ਨਹੀਂ ਤਿੰਨ ਸਵਾਲ ਕਰੂੰਗੇ ਅਕਾਲੀ ਦਲ ਦਾ, ਤੇ ਮੈਂ ਤਾਂ ਕਹਿ ਰਿਹਾ ਅਕਾਲੀ ਦਲ ਤੇ ਪਵਿੱਤਰ ਜਮਾਤ ਸੀ, ਕਿਉਂਕਿ ਪਰਿਵਾਰ ਦੀ ਪਾਰਟੀ ਬਣਾ ਕੇ ਸਿੱਖਾਂ ਦੀ ਸਰਮੌਰ ਜਿਹੜੀ ਜਥੇਬੰਦੀ ਸੀ ਉਹਦਾ ਬੇੜਾ ਗਰਕ ਕਰਤਾ ਇਹਨਾਂ ਨੇ। ਇਹਨਾਂ ਨੇ ਸਾਡੇ ਜਥੇਦਾਰਾਂ ਨੂੰ ਉਹਨਾਂ ਦੀ ਤੋਹੀਨ ਕੀਤੀ, ਉਹਨਾਂ ਨੂੰ ਤਲਬ ਕਰਕੇ ਉਹਨਾਂ ਨੂੰ ਬੇਇੱਜ਼ਤ ਕੀਤਾ। ਜਥੇਦਾਰ ਹਰਪ੍ਰੀਤ ਸਿੰਘ ਸਾਰੇ ਸਤਿਕਾਰ ਕਰਦੇ, ਸਾਰੇ ਦੇਸ਼ ਦੇ ਲੋਕ ਉਹਦਾ, ਕਿਉਂਕਿ ਉਹ ਬੇਵਾਕੀ ਨਾਲ ਔਰ ਇੰਟਲੈਕਚੁਅਲ ਉਹਨਾਂ 'ਚ ਜਿਹੜਾ ਇੱਕ ਤਰੀਕਾ ਸੀ ਗੱਲ ਕਰਨ ਦਾ, ਉਹਨੂੰ ਕਿਸ ਤਰੀਕੇ ਨਾਲ ਬੇਇੱਜ਼ਤ ਕਰਕੇ ਕੱਢਿਆ। ਵੀ ਉਹਨਾਂ ਨੇ ਇੱਕ ਹੀ ਗੱਲ ਕਹੀ ਨਾ ਕਿ ਅਕਾਲੀ ਦਲ 'ਚ ਮਜ਼ਦੂਰ, ਕਿਸਾਨ, ਜਿਹੜੇ ਆਮ ਸਧਾਰਨ ਲੋਕ ਹੈ
ਉਹਨਾਂ ਦੀ ਨੁਮਾਇੰਦਗੀ ਹੋਣੀ ਚਾਹੀਦੀ, ਉਹ ਮਾਰਿਆ ਚੱਕ ਕੇ ਉਹਨਾਂ ਨੂੰ। ਇਹਨਾਂ ਨੇ SGPC ਦੇ ਪ੍ਰਧਾਨ ਨੂੰ ਕਰਿੰਦਾ ਬਣਾਇਆ ਹੋਇਆ ਆਪਣਾ, ਐਡੀ ਸਰਮੌਰ ਸੰਸਥਾ। ਤੁਸੀਂ ਆਮ ਆਦਮੀ ਪਾਰਟੀ ਇਹ ਮੰਨਦੀ ਹੈ ਵੀ ਅਕਾਲੀ ਦਲ ਜਿਹੜਾ ਬਾਦਲ ਆ ਉਹ ਖਤਮ ਹੋ ਗਿਆ ਪੰਜਾਬ 'ਚੋਂ, ਇਹ ਮੰਨਦੇ ਹੋ ਤੁਸੀਂ? ਅਕਾਲੀ ਦਲ ਬਾਦਲ ਦਾ ਹੈ ਆਧਾਰ ਹੀ ਕੀ ਹੈ, ਲੋਕ ਸਭਾ ਦੀ ਇੱਕ ਸੀਟ ਰਹਿ ਗਈ। ਪਰ ਫਿਰ ਵੀ ਉਹ ਕਹਿੰਦੇ ਵੀ ਸਾਨੂੰ ਜ਼ਿਆਦਾ ਟਾਰਗੇਟ ਕੀਤਾ ਜਾਂਦਾ ਕਿਉਂਕਿ ਸਾਡਾ ਵੋਟ ਪਰਸੈਂਟੇਜ ਐਤ ਕੀ ਆਪਾਂ ਕਰੂਗਾ ਹੀ ਕਰੂਗਾ। ਬਤੌਰ ਸਿੱਖ ਮੇਰੇ ਮਨ 'ਚ ਵੀ ਦੁੱਖ ਹੁੰਦਾ ਨਾ ਜਦੋਂ ਸਾਡੀਆਂ ਸੰਸਥਾਵਾਂ ਨੂੰ ਢਾਹ ਲੱਗੀ ਆ, ਕਿਉਂਕਿ ਸਾਡੀ ਆਸਥਾ ਵੀ ਤੇ ਆਪਣੀਆਂ ਸੰਸਥਾਵਾਂ 'ਚ ਹੈਗੀ ਆ ਨਾ, ਅਸੀਂ ਜ਼ਿਆਦਾ ਇੱਜ਼ਤ ਕਰਦੇ ਹਾਂ। ਬਤੌਰ ਸਿੱਖ ਮੈਨੂੰ ਵੀ ਦੁੱਖ ਹੁੰਦਾ ਹੈ ਕਿਉਂਕਿ ਸਾਡੇ ਵੱਡੇ ਵਡੇਰੇ ਵੀ ਡਾਇਰੈਕਟ ਇਨਡਾਇਰੈਕਟ ਜਿਹੜੇ ਆ ਅਕਾਲੀ ਦਲ ਨਾਲ ਤਾਂ ਜੁੜੇ ਹੀ ਰਹੇ ਆ ਸਾਡੇ ਪਰਿਵਾਰ। ਪਰ ਜਦੋਂ ਇਹ ਇਸ ਤਰ੍ਹਾਂ ਦੇ ਲੋਕ, ਜਦੋਂ ਸਾਡੀਆਂ ਸੰਸਥਾਵਾਂ, ਗੱਲ ਇਹ ਨਹੀਂ ਆ ਆਪਣੀ ਰਾਜਨੀਤੀ ਕਰੋ, ਲੇਕਿਨ ਸੰਸਥਾਵਾਂ ਦਾ ਢਾਣਾ ਨਾ ਲਾਓ। ਸਿੱਖਾਂ ਦੀਆਂ ਸੰਸਥਾਵਾਂ ਸੀ SGPC ਔਰ ਗੁਰੂ ਸਾਹਿਬ ਨੇ ਆਪ ਬਣਾਇਆ ਸ਼੍ਰੀ ਅਕਾਲ ਤਖਤ ਸਾਹਿਬ। ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਬੰਧਕਾਂ ਨੂੰ ਜੋ ਇਹਨਾਂ ਨੇ ਬੇਇੱਜ਼ਤ ਕੀਤਾ ਹੈ, ਤਾਂ ਦੁੱਖ ਤੇ ਮਨ 'ਚ ਆਉਂਦਾ ਹੀ ਹੈ ਨਾ, ਦੁੱਖ ਉਸ ਗੱਲ ਦਾ ਹੈ। BJP ਕੋਈ ਫੈਕਟਰ ਜਾਂ BJP ਦਾ ਕੁਛ ਇੱਥੇ ਅਨੰਦਪੁਰ ਸਾਹਿਬ 'ਚ, ਕਿਉਂਕਿ ਇਹ ਵੀ ਰਿਪੋਰਟਸ ਆ ਰਹੀਆਂ ਹੈਗੀਆਂ ਵੀ BJP ਦਾ ਜਿਹੜਾ ਵੋਟ ਸ਼ੇਅਰ ਆ ਉਹ ਮਾਲਵਿੰਦਰ ਕੰਗ ਦੀ ਗੇਮ ਖਰਾਬ ਕਰ ਸਕਦਾ ਗਾ? ਨਹੀਂ ਕਰੂਗਾ, ਕਿਉਂਕਿ ਉਹਦਾ ਕਾਰਨ ਹੈ ਵੀ ਇੱਥੋਂ ਦੇ ਲੋਕ ਬੜੇ ਸਿਆਣੇ ਆ, ਲੋਅ ਪ੍ਰੋਫਾਈਲ ਲੋਕ ਹੈ, ਹੰਬਲ ਲੋਕ ਹੈ, ਔਰ ਪੰਜਾਬ 'ਚ ਐਰਕਿੰਗ ਦੀ ਕੰਮ ਨੂੰ ਵੋਟ ਪੈਣੀ ਆ। ਪੰਜਾਬ ਦੀ ਪੂਰੀ ਰਾਜਨੀਤੀ ਕੰਮ ਦੇ ਏਜੰਡੇ 'ਤੇ ਆ ਕੇ ਖੜ ਗਈ ਆ। ਹੈਲਥ, ਸਕੂਲ, ਬਿਜਲੀ, ਪਾਣੀ, ਨੌਕਰੀਆਂ, ਮਾਨ ਸਾਹਿਬ ਨੇ 43,000 ਨੌਕਰੀਆਂ ਦਿੱਤੀਆਂ। ਮੈਂ ਬਲਾਚੌਰ ਜਾਂਦਾ ਹੈ, ਕੋਈ ਕਹਿੰਦਾ ਸਾਡੇ 15 ਸਬ ਇੰਸਪੈਕਟਰ ਲੱਗੇ, ਮੈਂ ਕੱਲ੍ਹ ਰੋਪੜ ਸੀ ਉੱਥੇ 11 ASI ਲੱਗੇ ਆ, ਪਰ ਲੋਕ ਕਹਿੰਦੇ ਇੱਕ ਪੈਸਾ ਨਹੀਂ ਨਵਾਂ ਲੱਗਿਆ। ਲੋਕ ਕਹਿੰਦੇ ਖੇਤਾਂ ਨੂੰ ਪਾਣੀ ਮਿਲਿਆ, ਨਹਿਰੀ ਨਿਰਵਿਘਨ ਬਿਜਲੀ ਮਿਲੀ। ਪਰਸੋਂ ਨਵੇਂ ਸ਼ਹਿਰ ਸੀ ਮੈਂ, ਇੱਕ ਮੁੰਡਾ ਸਰਪੰਚ ਨੌਜਵਾਨ, ਉਹਨੇ ਖੜ੍ਹੇ ਹੋ ਕੇ ਮਾਈਕ 'ਤੇ ਕਿਹਾ ਮੇਰੇ ਕੋਲ ਵੀਡੀਓ ਰਿਕਾਰਡਿੰਗ, ਕਹਿੰਦਾ ਜੀ ਜਦੋਂ ਦੇ ਮਾਨ ਸਾਹਿਬ ਦੀ ਸਰਕਾਰ ਆਈ ਆ ਸਾਡੇ ਜਨਰੇਟਰਾਂ ਨੂੰ ਜੰਗ ਲੱਗ ਗਈ, ਮੇਰਾ 2-2.5 ਲੱਖ ਰੁਪਇਆ ਸਾਲ ਦਾ ਬਚਿਆ ਜਿਹੜਾ ਅਸੀਂ ਡੀਜ਼ਲ ਫੂਕ ਕੇ ਪਾਣੀ ਲਾਉਂਦੇ ਸੀ ਝੋਨੇ ਨੂੰ ਕਣਕ। ਪਰ ਜਿਹੜੇ ਨਹਿਰੀ ਪਟਵਾਰੀ ਆ ਉਹ ਤਾਂ ਕਹਿ ਰਿਹਾ ਸਰਕਾਰ ਸਾਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ ਵੀ ਬੋਗਸ ਰਿਪੋਰਟਾਂ ਬਣਾਓ ਅਸੀਂ ਪੇਸ਼ ਕਰਨੀਆਂ ਹੈਗੀਆਂ, ਉਹ ਕੀ ਮਾਮਲਾ? ਨਹੀਂ, ਨਹਿਰੀ ਪਟਵਾਰੀਆਂ ਦੀ ਮੈਨੂੰ ਨਹੀਂ ਪਤਾ ਕਿਹੜੇ ਕਹਿ ਰਹੇ ਆ, ਪਰ ਜਿਹੜੇ ਪਾਤੜਾਂ ਤੋਂ, ਅਬੋਹਰ ਤੋਂ, ਫਾਜ਼ਿਲਕਾ ਤੋਂ, ਮੁਕਤਸਰ ਤੋਂ ਲੋਕ ਆਪ ਵੀਡੀਓ ਪਾਉਂਦੇ ਆ ਸੋਸ਼ਲ ਮੀਡੀਆ 'ਤੇ ਜਿਨ੍ਹਾਂ ਦਾ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ ਆ, ਉਹ ਗੱਲ ਨੂੰ ਤਸਦੀਕ ਕਰਦੇ ਆ ਵੀ ਭਗਵੰਤ ਮਾਨ ਜੀ ਨੇ ਬਹੁਤ ਇਮਾਨਦਾਰ ਕੋਸ਼ਿਸ਼ ਕੀਤੀ ਆ ਨਹਿਰੀ ਪਾਣੀ ਹਰੇਕ ਖੇਤ ਤੱਕ ਜਾਵੇ, ਔਰ ਅਸੀਂ ਕਰਾਂਗੇ ਵੀ। ਆਉਣ ਵਾਲੇ ਟਾਈਮ 'ਚ 80-90% ਜਿਹੜਾ ਇਰੀਗੇਸ਼ਨ ਏਰੀਆ ਪੰਜਾਬ ਦਾ ਖੇਤੀ ਦਾ ਉਹ ਨਹਿਰੀ ਪਾਣੀ ਨਾਲ ਹੋਊਗਾ, ਇਹ ਸਾਡਾ ਟਾਰਗੇਟ ਹੈ। ਔਰ ਨੌਕਰੀਆਂ 'ਚ ਨਹੀਂ ਤੇ ਟੱਬਰਾਂ ਨੇ ਨੌਕਰੀਆਂ 'ਤੇ ਕਬਜ਼ਾ ਕੀਤਾ ਜਾਂ ਬੋਲੀ ਲੱਗਦੀ ਸੀ 43,000 ਸਰਕਾਰੀ ਨੌਕਰੀਆਂ, ਕੋਈ ਬੰਦਾ ਕਹਿ ਦੇ, ਮੈਂ ਹਰ ਮੀਟਿੰਗ 'ਚ ਕਹਿੰਦਾ ਮੇਰੇ ਨਾਲ ਚੱਲੋ ਅੱਜ ਅਨੰਦਪੁਰ ਸਾਹਿਬ ਜਾਣਾ, ਮੈਂ ਇਹੀ ਗੱਲ ਬੋਲੂੰਗਾ ਜਿਹੜੀ ਪਬਲਿਕ ਮੀਟਿੰਗ, ਕੋਈ ਬੰਦਾ ਕਹਿੰਦਾ ਮੇਰਾ ਪੈਸਾ ਲੱਗਿਆ ਹੋਵੇ। ਪਰ ਉਹ ਸੂਈ ਆ ਕੇ ਕੰਗਸ ਜੀ ਉੱਥੇ ਖੜ ਜਾਂਦੀ, ਉਹ ਕਹਿੰਦੇ ਜਿਹੜੇ ਟੈਂਕੀਆਂ 'ਤੇ ਬੈਠੇ ਜਾਂ ਜਿਹੜੇ ਧਰਨਾ ਲਈ ਬੈਠੇ ਉਹਨਾਂ ਨੂੰ ਕਦੋਂ ਨੌਕਰੀ? ਕੁਛ ਚੀਜ਼ਾਂ ਜਿਹੜੀ ਜਿਹੜੇ ਕੇਸਾਂ ਦਾ ਮਾਮਲਾ ਅੰਡਰ ਕੋਰਸ 'ਚ ਹੈ ਜਾਂ ਸਬ ਜੂਡੀਸ ਹੈ, ਮੈਂ ਤੁਹਾਨੂੰ ਉਹਨਾਂ 'ਚ ਅਸੀਂ ਕਰ ਵੀ ਕੀ ਸਕਦੇ ਹਾਂ, ਲੇਕਿਨ ਭਗਵੰਤ ਮਾਨ ਜੀ ਦੀ ਸਰਕਾਰ ਇਹ ਕੋਸ਼ਿਸ਼ ਕਰ ਰਹੀ ਹੈ ਕਿ ਲੀਗਲ ਜਿਹੜੀਆਂ ਕੰਪਲੀਕੇਸ਼ਨਸ ਹੈ ਲੋਕਾਂ ਨੂੰ, ਨੌਜਵਾਨਾਂ ਨੂੰ, ਸਾਡਿਆਂ ਨੂੰ ਨਾ ਆਵੇ, ਸਾਰਿਆਂ ਨੂੰ ਜਿਹੜਾ ਆ ਤੌਰ ਤਰੀਕੇ ਨਾਲ ਇੱਕ ਤਾਂ ਬੇਸਿਕ ਸੈਲਰੀ ਮਿਲੇ ਔਰ ਉਹ ਪੱਕੇ ਵੀ ਹੋਣ। ਲੇਕਿਨ ਜਿਹੜੇ ਲੋਕਾਂ ਦਾ ਹੁਣ ਕੇਸ ਹੀ ਕੋਰਟਾਂ ਚੱਲ ਰਿਹਾ ਜੀ, ਔਰ ਬਹੁਤ ਸਾਰੇ, ਕਿਉਂਕਿ ਜਿਹੜੀਆਂ ਸਾਡੇ 'ਚ ਸਰਕਾਰਾਂ ਰਹੀਆਂ ਨਾ ਸਾਡੇ ਤੋਂ ਪਹਿਲਾਂ, ਅਕਾਲੀ, ਭਾਜਪਾ, ਕਾਂਗਰਸ, ਉਹ ਅਖੀਰਲੇ 6-7 ਮਹੀਨੇ ਨੌਕਰੀਆਂ ਕੱਢਦੀਆਂ ਸੀ, ਉਹ ਜਲਦਬਾਜ਼ੀ 'ਚ ਕਈ ਗਾਈਡਲਾਈਨ ਵਾਇਲੇਸ਼ਨਸ ਹੁੰਦੀਆਂ ਸੀ। ਇੱਕ ਕੰਗ ਜੀ, ਜਿਹੜਾ ਮੋਹਾਲੀ ਆ ਜਿੱਥੇ ਵੱਡੇ ਵੱਡੇ ਬਿਲਡਰ ਨੇ, ਧਨਾਟ ਲੋਕ ਨੇ, ਕਹਿੰਦੇ ਉਹ ਸਾਰੇ BJP ਨੇ ਅੰਦਰ ਖਾਤੇ ਪੱਟ ਲਏ, ਕੋਈ ਉਹਨਾਂ 'ਚ ਸ਼ਰੇਆਮ ਰਲ ਗਿਆ ਅਤੇ ਕੋਈ ਅੰਦਰੋਂ ਹੱਥ ਮਿਲਾ ਗਿਆ, ਉੱਥੇ ਵੀ ਕੁਛ ਨਾ ਕੁਛ ਤੁਹਾਨੂੰ ਲੱਗ ਰਿਹਾ ਵੀ ਇੱਥੋਂ ਅਸੀਂ ਬੈਕਫੁੱਟ 'ਤੇ ਜਾ ਰਹੇ ਹਾਂ? ਨਹੀਂ, ਦੇਖੋ ਲੋਕਾਂ ਨੂੰ ਤੰਗ ਤਾਂ ਕਰ ਰਹੇ ਆ,
ਲੋਕਾਂ ਨੂੰ ਇਹਨਾਂ ਨੇ ਤੇ ਜਿਹੜਾ ਕਿਸਾਨ ਅੰਦੋਲਨ ਚ ਬਾਹਰੋਂ ਵੀ ਲੋਕਾਂ ਨੇ ਜਿਹੜੀ ਮਦਦ ਕੀਤੀ ਉਹਨਾਂ ਨੂੰ ਵੀ ਤੰਗ ਕੀਤਾ ਬੀਜੇਪੀ ਦੀ ਇਹੀ ਡਿਕਟੇਟਰਸ਼ਿਪ ਦੇ ਖਿਲਾਫ਼ ਤੇ ਲੋਕ ਲਾਮਬੰਦ ਹੋ ਰਹੇ ਆ। ਨੋ ਡਾਊਟ ਮੋਹਾਲੀ ਚ ਵੀ ਜਿਹੜੇ ਚੰਗੇ ਕਾਰੋਬਾਰੀ ਸੀ ਉਹਨਾਂ ਨੂੰ ਪਰੇਸ਼ਾਨ ਤੰਗ ਕੀਤਾ ਜਾ ਰਿਹਾ, ਧੱਕਾ ਕੀਤਾ ਜਾ ਰਿਹਾ, ਫਿਰ ਲੋਕ ਕੱਢਣਗੇ ਗੁੱਸਾ ਨਾ। ਵੋਟ ਦੀ ਚੋਟ ਜਿਹੜੀ ਆ ਇਹਦੇ ਨਾਲ ਲੋਕਾਂ ਕੋਲ ਇਹੀ ਹਥਿਆਰ ਹੈ ਜਿਹੜਾ ਕਿ ਬੀਜੇਪੀ ਆਉਣ ਵਾਲੇ ਸਮੇਂ 'ਚ ਇਹ ਵੀ ਖਤਮ ਕਰਨਾ ਚਾਹੁੰਦੀ। 24 ਦਾ ਜਿਹੜਾ ਇਲੈਕਸ਼ਨ ਹੈ ਦੇਸ਼ ਦਾ ਭਵਿੱਖ ਤੈਅ ਕਰੂਗਾ ਕਿ ਤਾਨਾਸ਼ਾਹੀ ਨਾਲ ਚੱਲੂਗਾ ਕਿ ਲੋਕਸ਼ਾਹੀ ਨਾਲ ਚੱਲੂਗਾ। ਇਸ ਕਰਕੇ ਲੋਕਾਂ ਨੇ ਮਨ ਬਣਾਇਆ ਹੋਇਆ ਸਾਡਾ ਵੋਟਿੰਗ ਰਾਈਟ ਹੀ ਖਤਮ ਹੋ ਜਾਣਾ ਜੇ ਮੋਦੀ ਸਾਹਿਬ ਦੁਬਾਰਾ ਆ ਗਏ। ਔਰ ਅਕਾਲੀ ਦਲ ਉਹਨਾਂ ਦਾ ਏਜੰਟ ਹੈ, ਇਹਨਾਂ ਨੂੰ ਵੋਟ ਨਹੀਂ ਪੈਣੀ ਅਤੇ ਕਾਂਗਰਸ ਦੇ ਪੱਲੇ ਹੀ ਕੁਛ ਨਹੀਂ ਪੰਜਾਬ 'ਚ। ਨੋ ਡਾਊਟ ਜਿਹੜੇ ਬੰਦਿਆਂ ਨੂੰ ਤੰਗ ਕੀਤਾ ਜਾ ਰਿਹਾ, ਕਰ ਕੀਤਾ ਜਾ ਰਿਹਾ, ਸਾਡੇ ਕਲਾਕਾਰਾਂ ਨੂੰ ਤੰਗ ਕੀਤਾ ਜਾ ਰਿਹਾ, ਜਿਹੜੇ ਸਾਡੇ ਵੱਡੇ NRI ਹੈ ਜਿਹੜੇ ਪੰਜਾਬ ਨਾਲ ਮੋਹ ਰੱਖਦੇ ਪਿਆਰ ਕਰਦੇ ਆ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ। ਕਾਰੋਬਾਰੀਆਂ ਕਲਾਕਾਰਾਂ ਦਾ ਤਾਂ ਕਹਿੰਦੇ ਇਹ ਸਰਕਾਰ ਖਿਆਲ ਨਹੀਂ ਰੱਖ ਰਹੀ, ਸਿੱਧੂ ਵਾਲੇ ਮਾਮਲੇ 'ਚ ਅਜੇ ਕੁਛ ਵੀ ਨਹੀਂ ਹੋਇਆ। ਨਹੀਂ ਦੇਖੋ, ਸਿੱਧੂ ਵਾਲੇ ਮਾਮਲੇ 'ਚ ਮੋਸਟਲੀ ਜਿਹੜੇ ਬੰਦੇ ਆ ਉਹ ਅੰਡਰ ਅਰੈਸਟ ਹੈ, ਇਨਕਾਊਂਟਰ ਵੀ ਹੋਏ ਆ, ਜਿਹੜੇ ਆਊਟ ਆਫ ਕੰਟਰੀ ਆ ਉਹਨਾਂ ਲਈ ਭਾਰਤ ਸਰਕਾਰ ਨੇ ਕਿਉਂਕਿ ਉਹਨਾਂ ਦੀ ਪਹਿਲਕਦਮੀ ਆ, ਅਸੀਂ ਤੇ ਜੋ ਕਾਰਵਾਈ ਕਰਨੀ ਸੀ ਲਿਖ ਕੇ ਦੇ ਦਿੱਤਾ। ਪਰ ਜਿਹਨਾਂ ਨੇ ਸਿਕਿਉਰਿਟੀ ਲੀਕ ਕਰੀ ਉਹਨਾਂ 'ਤੇ? ਨਹੀਂ, ਸਿਕਿਉਰਿਟੀ ਤਾਂ ਕਿਸੇ ਨੇ ਲੀਕ ਨਹੀਂ ਕਰੀ, ਐਵੇਂ ਕਹੀਏ ਇਹ ਤਾਂ ਹੁਣ ਆਪੋਜੀਸ਼ਨ ਦਾ ਇੱਕ ਪ੍ਰੋਪੋਗੰਡਾ ਹੈ। ਕੋਈ ਵੀ ਨਹੀਂ ਚਾਹੁੰਦਾ ਵੀ ਸਿਕਿਉਰਿਟੀ ਕਿਉਂ ਲੀਕ ਹੋਈ, ਬਹੁਤ ਵੱਡਾ ਸਾਡਾ ਸਟਾਰ ਸੀ ਪੰਜਾਬ ਦਾ, ਦੁਨੀਆਂ 'ਚ ਸਿੱਧੂ ਮੂਸੇਵਾਲਾ ਸਾਹਿਬ ਜਿਹੜਾ ਹੈ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਗਏ ਆ, ਪੱਗ ਦੀ ਪੱਗ ਦਾ ਮਾਣ ਵਧਾਇਆ। ਭਗਵੰਤ ਮਾਨ ਜੀ ਨਾਲ ਤਾਂ ਉਹਦਾ ਨਿੱਜੀ ਤੌਰ 'ਤੇ ਬੜਾ ਪਿਆਰ ਸੀ। ਜਦੋਂ ਠੀਕ ਹੈ, ਮਿਸਹੈਪਨਿੰਗ ਹੋਈ ਹੈ ਬਹੁਤ ਵੱਡੀ, ਸਾਡੇ ਮਤਲਬ ਗਲਤੀ ਹੋਈ ਹੈ ਸਿਸਟਮ ਦੀ ਕਹਿ ਲਓ, ਜਾਂ ਇੱਕ ਬਹੁਤ ਵੱਡੀ ਸਾਨੂੰ ਘਾਟਾ ਪਿਆ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਲੇਕਿਨ ਮੁੱਖ ਮੰਤਰੀ ਜੀ ਨੇ ਵੀ ਕੋਸ਼ਿਸ਼ ਕੀਤੀ, ਜਿਹੜੇ ਮੁੱਖ ਦੋਸ਼ੀ ਹੈ ਉਹਨਾਂ ਦੇ ਖਿਲਾਫ਼ ਕਾਰਵਾਈ ਸਖ਼ਤ ਕੀਤੀ ਹੈ। ਪਰ ਜਦੋਂ ਆਮ ਆਦਮੀ ਪਾਰਟੀ ਇਹ ਕਹਿੰਦੀ ਹੈ ਵੀ ਸਾਡੇ ਨਾਲ ਸੈਂਟਰ 'ਚ ਧੱਕੇਸ਼ਾਹੀ ਕਰ ਰਹੀ ਆ, ਬੀਜੇਪੀ ਬਹੁਤ ਧੱਕਾ ਕਰ ਰਹੀ ਹੈ, ED ਕਰ ਰਹੀ ਆ ਸਾਡੇ ਨਾਲ ਬਹੁਤ ਧੱਕਾ, ਪਰ ਇੱਥੇ ਪੰਜਾਬ ਦੇ ਵਿੱਚ ਉਹੀ ਧੱਕੇਸ਼ਾਹੀ ਤੁਸੀਂ NSA ਲਾ ਕੇ ਕਰ ਰਹੇ ਹੋ, ਉਹਦਾ ਕੀ ਜਵਾਬ? NSA ਲਾਉਣ ਦਾ ਵੀ ਜਿਹੜਾ ਅਧਿਕਾਰ ਹੈ ਉਹ ਸੈਂਟਰ ਸਰਕਾਰ ਦਾ ਹੈ, ਪਰ ਉਹਦਾ ਸਟੇਟ ਨੇ DM ਵੱਲੋਂ ਹੀ ਜਾਂਦਾ ਹੈਗਾ ਸਾਰਾ ਕੁਝ। ਗੱਲ ਇਹ ਆ ਵੀ ਜਦੋਂ ਮੈਂ ਅਸੀਂ ਲੜਾਈ ਇਹ ਲੜ ਰਹੇ ਹਾਂ ਕਿ ਡੇ ਟੂ ਡੇ ਅਫੇਅਰ ਜਿਹੜੇ ਸੂਬੇ ਸਰਕਾਰਾਂ ਦੇ ਕੰਮਾਂ 'ਚ ਉਹ ਸੈਂਟਰ ਬਹੁਤ ਜ਼ਿਆਦਾ ਜਿਹੜਾ ਆ ਇੰਟਰਵੀਨ ਕਰ ਰਿਹਾ, ਇੰਟਰਫੇਰੈਂਸ ਕਰਦਾ ਹੈ। ਈਵਨ ਸਾਡੇ ਤਾਂ ਮੁੱਖ ਮੰਤਰੀ ਨੂੰ ਧਮਕੀ ਦਿੱਤੀ ਆ, ਗ੍ਰਹਿ ਮੰਤਰੀ ਨੇ ਵੀ ਇੱਥੇ ਰਾਸ਼ਟਰਪਤੀ ਸ਼ਾਸਨ ਲਾ ਦਾਂਗੇ। ਨਹੀਂ ਫਿਰ ਇਹ ਤਾਂ ਮਤਲਬ ਮੁੱਖ ਮੰਤਰੀ ਦੀ ਚੱਲ ਨਹੀਂ ਰਹੀ, ਮੁੱਖ ਮੰਤਰੀ ਦੀ ਪੰਜਾਬ ਚੱਲ ਰਹੀ ਆ, ਕੇਂਦਰ ਦੀ ਜਿਹੜੀ ਅਹੰਕਾਰੀ ਸੱਤਾ ਆ ਜਿਹੜੀ ਜਿਹਨੂੰ ਮੈਜੋਰਿਟੀ ਮਿਲੀ ਆ ਉਹਦੀ ਮੈਜੋਰਿਟੀ ਖਤਮ ਕਰਨੀ ਜ਼ਰੂਰੀ ਹੈ, ਇਸ ਕਰਕੇ ਉਹ ਤਾਂ ਕਿਸੇ ਨੂੰ ਨਹੀਂ ਮੰਨ ਰਹੀ। ਪੰਜਾਬ ਦੀ ਛੱਡੋ, ਵੈਸਟ ਬੰਗਾਲ ਨੂੰ ਕਿਹੜਾ ਮੰਨ ਰਹੀ ਹੋ? ਹਰਸਿਮਰਤ ਬਾਦਲ ਜੀ ਦਾ ਅਸੀਂ ਇੰਟਰਵਿਊ ਕੀਤਾ, ਉਹ ਕਹਿੰਦੇ ਵੀ ਭਗਵੰਤ ਮਾਨ ਜੀ ਇੱਥੇ ਮੁੱਖ ਮੰਤਰੀ ਬਣੇ, ਅਗਲੇ ਦਿਨ ਹੀ ਜਾ ਕੇ ਅਮਿਤ ਸ਼ਾਹ ਦੇ ਪੈਰੀ ਹੱਥ ਲਾਤੇ ਤੇ ਅੱਧਾ ਪੰਜਾਬ ਉਹਨਾਂ ਨੂੰ ਵੇਚਿਆ। ਦੇਖੋ, ਇੱਕ ਜਦੋਂ ਤੁਸੀਂ ਇੱਕ ਪੋਜੀਸ਼ਨ 'ਤੇ ਹੋ, ਸੁਭਾਵਿਕ ਤੌਰ 'ਤੇ ਸਟੇਟ ਔਰ ਸੂਬੇ ਨੂੰ, ਸਟੇਟ ਨੂੰ ਔਰ ਸੈਂਟਰ ਨੂੰ ਮਿਲ ਕੇ ਚੱਲਣਾ ਪੈਂਦਾ। ਉਹ ਇੱਕ ਕੁਛ ਚੀਜ਼ਾਂ 'ਚ ਇਹ ਨਹੀਂ ਆ ਵੀ ਅਸੀਂ ਲਕੀਰ ਖਿੱਚ ਕੇ ਚੱਲਾਂਗੇ, ਲੇਕਿਨ ਅਸੀਂ ਆਪਣੇ ਪੰਜਾਬ ਦੇ ਹਿੱਤਾਂ ਦਾ ਕੰਪਰੋਮਾਈਜ਼ ਨਹੀਂ ਕੀਤਾ ਜਿਹੜਾ ਹਰਸਿਮਰਤ ਬਾਦਲ ਦੇ ਪਰਿਵਾਰਾਂ ਨੇ ਕੀਤਾ ਹੈ। ਪਾਣੀ ਹਰਿਆਣੇ ਨੂੰ ਦੇ ਕੇ ਬਾਲਾਸਰ ਫਾਰਮ ਜ਼ਮੀਨ ਬਣਾਈ, ਗੁੜਗਾਵਾਂ 5-star ਹੋਟਲ ਬਣਾਏ, ਇਹਨਾਂ ਨੇ ਫਾਇਦੇ ਲਏ ਆ ਇਹ ਲੋਕਾਂ ਬਾਰੇ। ਤੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਕਹਿ ਰਹੇ ਕਿ ਬਾਦਲ ਸਾਹਿਬ ਕੰਮ ਆਪਣਾ ਲੈ ਕੇ ਆਉਂਦੇ ਆ, ਪੰਜਾਬ ਦਾ ਤਾਂ ਲੈ ਕੇ ਨਹੀਂ ਆਉਂਦੇ। ਅਗਰ ਅੱਜ ਪੈਰਾਂ 'ਚ ਕੋਈ ਡਿੱਗ ਕੇ ਇਹਨਾਂ ਨੇ ਸਿੱਖਾਂ ਦੀ ਪੱਗ ਜਿਹੜੀ ਆ ਉਹ BJP ਦੇ ਪੈਰਾਂ 'ਚ ਸੁੱਟੀ ਆ, ਸ਼੍ਰੋਮਣੀ ਕਮੇਟੀ ਦਿੱਲੀ ਵਾਲੀ ਇਹਨਾਂ ਨੇ ਉਹਨਾਂ ਨੂੰ ਦਿੱਤੀ, ਬਾਦਲ ਟੱਬਰ ਨੇ ਇਹਨਾਂ ਨੇ ਹਰਿਆਣੇ ਦੀ ਕਮੇਟੀ 'ਤੇ ਕਬਜ਼ਾ ਕਿਹਨਾਂ ਨੇ ਕਰਾਇਆ? BJP RSS ਦਾ ਇਹ ਕਰਾਇਆ ਅਕਾਲੀ ਦਲ ਬਾਦਲ ਪਰਿਵਾਰ ਨੇ, ਇਹ ਉਹਨਾਂ ਦੇ ਏਜੰਟ ਹੈ। ਮੈਂ ਤਾਂ ਕਹਿ ਰਿਹਾ ਏਜੰਟ ਹੈ। ਚੰਦੂਬਾਜਰਾ ਸਰੇਆਮ ਕਹਿ ਰਿਹਾ ਕਿ ਇੱਕ BJP ਤੋਂ ਬਿਨਾਂ ਪੰਜਾਬ ਦਾ ਵਿਕਾਸ ਨਹੀਂ ਹੋ ਸਕਦਾ। ਔਰ ਜਿਹੜੇ ਲੋਕਾਂ ਨੇ ਗੁਰੂ ਸਾਹਿਬ ਦੀ ਬੇਅਦ ਵੀ ਕਰਾਈ ਆ ਉਹਨਾਂ ਨੂੰ ਇਹ ਜਾ ਕੇ ਮਾਫੀਆਂ ਵੀ ਦਿੰਦੇ ਆ ਤੇ ਉਹਨਾਂ ਦਾ ਸਤਿਕਾਰ ਵੀ ਕਰਦੇ ਆ। ਚੰਦੂਮਾਜਰੇ ਦੀਆਂ ਖਬਰਾਂ ਵੀ ਮੇਰੇ ਕੋਲ ਬਥੇਰੀਆਂ ਪਈਆਂ ਜੀ। ਲਾਸਟ ਸਵਾਲ, ਕਿੰਨੀ ਵੋਟ ਨਾਲ ਜਿੱਤ ਰਹੇ ਹੋ?
ਕੀ ਉਮੀਦ ਹੈ? ਦੇਖੋ ਇਹ ਲੋਕਾਂ ਦੇ ਹੱਥ 'ਚ ਹੁੰਦਾ ਹੈ, ਲੇਕਿਨ ਗੁਰੂ ਸਾਹਿਬ ਦੀ ਕਿਰਪਾ ਨਾਲ ਸ਼੍ਰੀ ਅਨੰਦਪੁਰ ਸਾਹਿਬ ਦੇ 9 ਦੇ 9 ਹਲਕਿਆਂ 'ਚ ਬੜਾ ਅੱਛਾ ਲੋਕਾਂ ਦਾ ਆਸ਼ੀਰਵਾਦ ਮਿਲ ਰਿਹਾ, ਔਰ ਜਦੋਂ ਜਿੱਥੇ ਜਾਈਦਾ ਨੌਜਵਾਨ ਪਿਆਰ ਕਰਦੇ ਆ, ਵੱਡੇ ਜਿਹੜੇ ਆਸ਼ੀਰਵਾਦ ਦਿੰਦੇ ਆ ਇਮਾਨਦਾਰੀ ਨਾਲ। 22-23 ਸਾਲ ਹੋ ਗਏ ਰਤਨ ਵਿਦਿਆਰਥੀ ਰਾਜਨੀਤੀ 'ਚੋਂ ਆਏ ਹਾਂ, ਇਮਾਨਦਾਰੀ ਨਾਲ ਕੰਮ ਕੀਤਾ, ਕਦੀ ਕੰਪਰੋਮਾਈਜ਼ ਨਹੀਂ ਕੀਤਾ, ਜਦੋਂ ਲੋੜ ਪਈ ਆ ਪੰਜਾਬ ਦੇ ਹੱਕ 'ਚ ਖੜੇ ਵੀ ਹਾਂ। ਇਹ ਨਹੀਂ ਆ ਵੀ BJP ਦੇ ਪੈਰਾਂ ਜਾ ਕੇ ਡਿੱਗੇ, ਜਿਸ ਤਰ੍ਹਾਂ ਹੁਣ ਡਿੱਗਦੇ ਫਿਰਦੇ ਸਿਕਿਉਰਟੀ ਵਾਲੀ, ਸਾਰੇ ਅਕਾਲੀ ਕਾਂਗਰਸੀ ਸਿਰਸੇ ਵਰਗੇ ਦੁਨੀਆ ਭਰ ਦੇ ਉਹ ਕੰਮ ਭਰੀ ਜਿਹੜੀ ਸੱਤਾ ਸੀ ਉਹਨੂੰ ਛੱਡ ਕੇ ਆਏ ਪੰਜਾਬ ਦੇ ਹੱਕ 'ਚ ਖੜੇ ਹਾਂ। ਇਸ ਗੱਲ ਦਾ ਲੋਕ ਰਿਕਾਰਡ ਵੀ ਕਰਦੇ ਆ, ਗਾਂਹ ਵੀ ਠੋਕ ਵਜਾ ਕੇ ਪੰਜਾਬ ਦੇ ਹੱਕਾਂ ਲਈ ਪਾਰਲੀਮੈਂਟ 'ਚ ਜੇ ਲੋਕ ਮੌਕਾ ਦੇਣਗੇ ਸ਼੍ਰੀ ਅਨੰਦਪੁਰ ਸਾਹਿਬ ਦੇ, ਇਹ ਬਤੌਰ ਪਾਰਲੀਮੈਂਟਰੀਅਨ ਫੈਡਰਲ ਸਟਰਕਚਰ ਦੀ ਗੱਲ ਕਰਾਂਗੇ, ਕੌਨਸਟੀਟਿਊਸ਼ਨਲ ਜਿਹੜਾ ਫਰੇਮਵਰਕ ਹੈ ਉਹਦੇ 'ਚ ਰਹਿ ਕੇ ਪੰਜਾਬ ਦੀ ਗੱਲ ਕਰਾਂਗੇ, ਪਾਣੀਆਂ ਦੀ ਗੱਲ ਕਰਾਂਗੇ, ਔਰ ਆਪਣੇ ਜਿਹੜਾ ਡਿਸਕ੍ਰਿਮੀਨੇਸ਼ਨ ਕੀਤੀ ਜਾ ਰਹੀ ਸੂਬਿਆਂ ਨਾਲ ਉਹਦੇ ਖਿਲਾਫ਼ ਬੋਲਾਂਗੇ, ਹਿਊਮਨ ਰਾਈਟਸ ਵਾਇਲੇਸ਼ਨ ਦੇ ਖਿਲਾਫ਼ ਬੋਲਾਂਗੇ, ਔਰ BJP ਦੀ ਜਿਹੜੀ ਨਫ਼ਰਤ ਦੀ ਰਾਜਨੀਤੀ ਆ ਇਹਦੇ ਖਿਲਾਫ਼ ਠੋਕ ਹੋਇਆ ਕਿ ਤੁਹਾਡਾ ਭਰਾ ਗੱਲ ਕਰੂ, ਇਸ ਗੱਲ ਦਾ ਵਾਅਦਾ ਕਰਦਾ। ਕਿਉਂਕਿ ਬਤੌਰ ਪਾਰਲੀਮੈਂਟਰੀਅਨ ਜਿੰਨੇ ਹੁਣ ਤੱਕ ਸ਼੍ਰੀ ਅਨੰਦਪੁਰ ਸਾਹਿਬ ਤੋਂ ਗਏ ਆ ਇਹਨਾਂ ਨੂੰ ਇਹ ਕੁਛ ਨਹੀਂ ਹੁੰਦਾ, ਨਾ ਇਹਨਾਂ ਨੇ ਕਦੀ ਕਿਸੇ ਡਿਬੇਟ 'ਚ ਹਿੱਸਾ ਲਿਆ, ਨਾ ਇਹਨਾਂ ਦਾ ਪੱਧਰ ਹੀ ਆ, ਨਾ ਇਹਨਾਂ ਨੂੰ ਇੱਡੀ ਇਸ ਲੈ ਇਹਨਾਂ ਦਾ ਲੈਵਲ ਹੀ ਆ ਕਿ ਪਾਰਲੀਮੈਂਟਰੀ ਡੈਮੋਕ੍ਰੇਸੀ ਜਾ ਕੇ ਕਿਸੇ ਤਰੀਕੇ ਨਾਲ ਸਟੇਟ ਔਰ ਸੈਂਟਰ ਦੇ ਜਿਹੜੇ ਰਿਲੇਸ਼ਨ ਹੈ, ਜਿਹੜਾ ਫੈਡਰਲ ਸਟਰਕਚਰ ਦਾ ਜਿਹੜਾ ਇੱਕ ਤਰੀਕਾਕਾਰ ਹੈ ਉਹਦੇ ਹਿਸਾਬ ਨਾਲ ਆਪਣੇ ਲੋਕਾਂ ਦੀ ਨੁਮਾਇੰਦਗੀ ਕਰਨ ਇਹਨਾਂ ਨੇ ਕੀਤੀ ਨਹੀਂ ਆ। ਜੇ ਲੋਕ ਮੈਨੂੰ ਮੌਕਾ ਦੇਣਗੇ ਤਾਂ ਤੁਹਾਨੂੰ ਦਿਖੂਗਾ। ਜੀ ਕੰਗ ਸਾਹਿਬ ਸਮਾਜ ਦਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਰਤਨ, ਬਹੁਤ ਧੰਨਵਾਦ ਤੁਹਾਡੇ ਦਰਸ਼ਕਾਂ ਦਾ ਵੀ ਔਰ ਤੁਹਾਡਾ ਖਾਸ ਕਰ, ਬਹੁਤ ਧੰਨਵਾਦ ਜੀ। ਸੋ ਇਹ ਸੀ ਮਾਲਵਿੰਦਰ ਸਿੰਘ ਕੰਗ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਅਨੰਦਪੁਰ ਸਾਹਿਬ ਤੋਂ। 4 ਤਰੀਕ ਨੂੰ ਪਤਾ ਲੱਗ ਜਾਣਾ ਵੀ ਅਨੰਦਪੁਰ ਸਾਹਿਬ ਵਾਲੇ ਕਿਸ ਨੂੰ ਪਾਰਲੀਮੈਂਟ ਦੀਆਂ ਪੌੜੀਆਂ ਚੜਾਉਣਗੇ। ਜਲਦੀ ਹੀ ਹਾਜ਼ਰ ਹੋਵਾਂਗੇ ਕਿਸੇ ਹੋਰ ਰਾਜਨੀਤਿਕ ਆਗੂ ਦੇ ਨਾਲ। ਹੁਣ ਆਪਣੇ ਦੋਸਤ ਰਤਨਦੀਪ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ, ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ।